ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਦਰਸ਼ਕੋ ਮੈਂ ਤੁਹਾਡਾ ਗੁਰਲਾਲ ਹਾਜ਼ਰ ਪ੍ਰੋਗਰਾਮ ਓਪਨ ਪਲੇਟਫਾਰਮ ਲਾ ਕੇ ਜਸ ਪੰਜਾਬੀ ਦੇ ਮੰਚ ਤੋਂ ਦਰਸ਼ਕੋ ਹਰ ਇਦਾਰੇ ਨੂੰ ਹਰ ਪ੍ਰੋਗਰਾਮ ਨੂੰ ਤੁਹਾਡੇ ਸਹਿਯੋਗ ਦੀ ਲੋੜ ਹੁੰਦੀ ਹੈ ਜੇ ਤੁਸੀਂ ਚਾਹੁੰਦੇ ਹੋ ਅਸੀਂ ਤੁਹਾਡਾ ਕੋਈ ਇਵੈਂਟ ਕਵਰ ਕਰੀਏ ਤੁਹਾਡੇ ਬਿਜ਼ਨਸ 'ਚ ਵਾਧਾ ਕਰੀਏ ਪਲੀਜ਼ ਸਾਨੂੰ ਲਿਖੋ info@justbroadcasting.com ਜਾਂ ਫਿਰ 209-400-3362 'ਤੇ ਜ਼ਰੂਰ ਸਾਨੂੰ ਕੰਟੈਕਟ ਕਰੋ दर्शकों बहुत कुछ नवा वापर गया पिछले 24 घंटे जो मैं करके गया इंडिया के जेडे विदेश मंत्री है तो चाइना के विदेश मंत्री का मिलना तजाकिस्तान दे विच कोई शुभ समाचार लैके जरूर आएगा। उस तो बाद सेंट्रल गौरमेंट नूं आपां भंडदे रहने पर कई चीज़ां बहुत चंगीआं कर दिंदे जिहड़ीआं आपां नूं विचार च नहीं लिआंदीआं जांदीआं। उन्होंने सरकारी कर्मचारी के जेडे महंगाई भत्ते आ उह 17% तो वधा के 28% तक कर दिते है। उस तो बाद दोस्तों एक मंदभागी घटना कल वापरी सी पाकिस्तान के खैबर पख्तूनवा स्टेट के 60 जाना चलिया गई सी किसी धमाके च अज फिर उही एक बस के धमाका होया तो 9 जणे दी लोकां दी जिहड़ी जान है वह चली गई। परमात्मा करे इदां दे भाणे ना वरतण। उस तो बाद दर्शकों आपां गल करदे हां कि संयुक्त किसान मोर्चा वालों जिहड़े हरियाणा दे किसान लीडर गुरनाम सिंह चडूनी उन्हूं 7 दिनां लई सस्पेंड कर दिता जाणा क्योंकि उन्होंने एक विचार सांझा किया सीगा कि असीं सिर्फ तो सिर्फ भी जे आपां अपनी ताकत वधाउणी है तां खुद इलैक्शनां च आपां नूं जाणा उतरना चाहिए। यह उन्होंने परसनल विचार सी पर सस्पेंड किया जाणा कई तरह के क्वेश्चन खड़े करदा है। उदू बाद पापूलेशन कंट्रोल एक्ट जो यूपी सरकार ने लिया सी उस तो बाद दर्शको मध्य प्रदेश सरकार तो हुण उत्तराखंड सरकार भी इस एक्ट नूं लिआउण दी तैयारी दे विच है। दर्शको ये गल्लां नहीं जिहड़ियां ध्यान मंगदियां गल्लां पिछले 2 या 3 दिनों तो चल रही ने वो ये है कि कोई बच्ची विआह करा के आउंदी है और कोई बच्चे वाली यानी कि वह कुड़ी का जिहड़ा मंगेतर है वह तो वह परिवार उत्ते पैसे लाने आईलैट्स करके कैनेडा आ जाती है। वो कहने तो 30-40 लाख कहते कि लग गया पर बाद कोई कॉन्टैक्ट ना होना वो बच्चा जिहड़ा लवप्रीत सिंह है वह इस दुनिया तो चले जाना खुदकुशी करके बहुत ज़्यादा मंदभागा। सोशल मीडिया से प्रिंट मीडिया से बहुत कुछ चल रहा दर्शको बड़ा क्लीयर है कि बहुत माड़ा होया जे कुड़ी ने वधीकी की है तो उहदे लई माड़ी गल है पर आपां इह गल देखिए कि 400 तों 500 कुड़ियां भी सुसाइड कर चुकिया ने इंडिया दे विच जिहड़े कि लाड़े उत्थे विआह करके उन्होंने उत्थे छड्डिया तो मुड़ के कोई कॉन्टैक्ट नहीं रहा आपां कोई प्रोग्राम नहीं किया जो होया मंदभागा होया जे कुड़ी ने किया उल्ली माड़ी गल है जे किसी मुंडे ने किया उल्ली माड़ी गल है पर इहदे पिछे कारण की है कि एजुकेशन की घाट है या आर्थिक मंदहाली है या एज फैक्टर है या होर कोई कारण हो सकते हैं। इन्हां सारियां गल्लां ते झात पाउण लई अज अपने नाल माणयोग डॉक्टर हरशिंदर कौर जी बने हुए ने जिहड़े कि आपदा उत्थे NGO भी चला रहे ने डॉक्टर हर्ष चैरिटेबल ट्रस्ट बहुत ही सोहना उपराला उन्हां दा करीब करीब 421 कुड़ियां जिहड़ियां उह पढ़ा रहे ने ते इस आपदी डॉक्टरी दे नाल नाल आ काम भी कर रहे ने। ये चानना पाउणगे कि जिहड़ियां मंदभागियां घटनावां क्यों वापरियां ने पहलां उन्हां दा स्वागत करदे हां। डॉक्टर साहब बहुत बहुत स्वागत जी तुहाडा जस पंजाबी दे मंच ते प्रोग्राम ओपन प्लेटफॉर्म ते। ਸਤਿ ਸ਼੍ਰੀ ਅਕਾਲ ਗੁਰਲਾਲ ਵੀਰ ਤੇ ਤੁਹਾਡੇ ਰਾਹੀਂ ਜਿੰਨੇ ਵੀ ਜਸ ਟੀਵੀ ਨੂੰ ਇਸ ਵੇਲੇ ਦੇਖ ਰਹੇ ਨੇ ਸਾਰਿਆਂ ਨੂੰ ਨਿੱਘੀ ਫਤਿਹ। ਜੀ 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 ਡਾਕਟਰ ਸਾਹਿਬ ਸਿਹਤ ਠੀਕ ਹੈ ਤੁਹਾਡੀ ਪਰਿਵਾਰ ਠੀਕ ਸਾਰਾ? ਜੀ ਸ਼ੁਕਰ ਹੈ ਰੱਬ ਦਾ ਕਿਉਂਕਿ ਇਹ ਲਗਾਤਾਰ ਅਜੇ ਤਾਂ ਅਗਨ ਪ੍ਰੀਖਿਆ ਹੀ ਚੱਲ ਰਹੀ ਹੈ ਸਾਡੇ ਡਾਕਟਰਾਂ ਦੀ ਕਿ ਤੀਜੀ ਵੇਵ ਰੱਬ ਹੀ ਜਾਣੇ ਆਣੀ ਹੈ ਜਾਂ ਨਹੀਂ ਪਰ ਅਸੀਂ ਵੀ ਆਰ ਔਨ ਟੋਲ ਕੇ ਜੇ ਹੈ ਕਿਉਂਕਿ ਮਜ਼ਾਕ ਨਹੀਂ ਹੁੰਦਾ 2 ਸਾਲ ਤੋਂ ਇੱਕ ਐਤਵਾਰ ਦੀ ਵੀ ਛੁੱਟੀ ਨਾ ਹੋਈ ਹੋਵੇ ਲਗਾਤਾਰ ਜੁਟੇ ਹੋਏ ਹਾਂ ਪਰ ਖੁਸ਼ੀ ਹੁੰਦੀ ਹੈ ਜਦੋਂ ਲੱਗਦਾ ਹੈ ਵੀ ਘੱਟੋ ਘੱਟ ਕੁਝ ਜਾਨਾਂ ਅਸੀਂ ਬਚਾਉਣ ਜੋਗੇ ਹਾਂ ਸ਼ੁਕਰ ਹੈ। जी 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 बहुत चंगी गल है अभी असी भी अरदास करांगे सारे रल के कि तीजी वेव ना आवे क्योंकि बहुत कुछ भुगत चुके हैं कुदरत दे रूप दे विच भी ते बाकी जो कुछ मंदभागा वरत रहा। डॉक्टर साहब आपां कहण नूं किसे नूं भी माड़ा कह सकते हैं किसी कुड़ी नूं माड़ा कह सकते हैं अक्सर वह भी किसी दी है या किसी मुंडे नूं कह सकते हैं आ जिहड़ा खास करके पिछले 5-7 सालां दा कॉन्ट्रैक्ट मैरिज चल रहा कि कुड़ी वालियां कोल पैसे नहीं हुंदे पर कुड़ी पढ़न नूं बहुत चंगी हुंदी है ते मुंडे वाले पैसे ला दिंदे हैं चंगी गल है जे इदां गड्डी रड़दी है तो आके मुंडे नूं बुला लैंदी है मुंडा आके कुड़ी नूं बुला लैंदा पर इत्थे आके जो है जिहड़ा कॉन्टैक्ट टुट जाणा या उस तों बाद ਉਹ ਜਿਹੜੀ ਹੈਗੀ ਇਮੋਸ਼ਨਲ ਬਲੈਕਮੇਲਿੰਗ ਸ਼ੁਰੂ ਹੋ ਜਾਣੀ ਆ ਜਿਹੜਾ ਮੁੰਡੇ ਦੀ
ਨੇ ਸੁਸਾਈਡ ਕੀਤੀ ਹੈ, ਬਹੁਤ ਹੀ ਮੰਦਭਾਗਾ, ਕਿਉਂਕਿ ਇੱਕ ਤਾਂ ਘਰਦਿਆਂ ਕੋਲੋਂ ਪੈਸੇ ਚਲੇ ਗਏ, ਦੂਸਰਾ ਉਹਨਾਂ ਦਾ ਬੱਚਾ ਚਲਾ ਗਿਆ। ਕੁੜੀ ਦੀ ਕੋਈ ਗਲਤੀ ਹੈ? ਹਲੇ ਆਪਾਂ ਬਿਨਾਂ ਪ੍ਰੂਫ ਤੋਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰ ਸਕਦੇ, ਪਰ ਜੋ ਚੈਟ ਸਾਹਮਣੇ ਆਈ ਹੈ ਬਹੁਤ ਦੁਖਦਾਈ ਹੈ, ਬਹੁਤ ਜ਼ਿਆਦਾ ਦੁਖਦਾਈ ਹੈ, ਕਿਉਂਕਿ ਅਕਸਰ ਆਪਾਂ ਵੀ ਬੱਚਿਆਂ ਵਾਲੇ ਹਾਂ। ਡਾਕਟਰ ਸਾਹਿਬ, ਮੈਨੂੰ ਇਹ ਦੱਸੋ ਕਿ ਇਹਦੇ ਪਿੱਛੇ ਕਾਰਨ ਕੀ ਹੈ? ਆਰਥਿਕ ਮੰਦਹਾਲੀ ਵੀ ਹੈਗੀ ਹੈ, ਕਿਉਂਕਿ ਉਸੇ ਕਾਰਨ ਹੀ ਬਾਹਰ ਨਿਕਲਦੇ ਹਾਂ, ਪਰ ਜਿਹੜਾ ਆ ਕੇ ਮਾਈਂਡ ਸੈੱਟ ਜਿਹੜਾ ਕੰਪਲੀਟ ਚੇਂਜ ਹੋ ਜਾਣਾ, ਕਾਰਨ ਕੀ ਹੈ ਜੀ ਇਹਦਾ? ਦੇਖੋ, ਇਹ ਗੁੰਦੇ ਹੋਏ ਮਸਲੇ ਨੇ। ਪਹਿਲੀ ਚੀਜ਼ ਤਾਂ ਇੱਥੇ ਜਿਸ ਹਿਸਾਬ ਦੀ ਅਸੀਂ ਦੇਖਦੇ ਹਾਂ ਕਿ ਬੇਰੁਜ਼ਗਾਰੀ ਜੋ ਚੱਲ ਰਹੀ ਹੈ ਉਹ ਸਾਡੇ ਸਾਹਮਣੇ ਹੈ ਕਿ ਲੋਕਾਂ ਨੂੰ ਇਹੋ ਮਨਾਂ ਵਿੱਚ ਵਾੜ ਦਿੱਤਾ ਗਿਆ ਕਿ ਤੁਸੀਂ ਉੱਡ ਕੇ ਜਾਓ ਤੇ ਜਾ ਕੇ ਡਾਲਰ ਲਾ ਲਓ ਜੋ ਦਰਖਤਾਂ ਤੇ ਟੰਗੇ ਹੋਏ ਨੇ। ਖਿਮਾ ਕਰਿਓ, ਮੈਂ ਫਸਟ ਹੈਂਡ ਇਨਫੋਰਮੇਸ਼ਨ ਦੇਣ ਲੱਗੀ ਹਾਂ। ਇਸ 'ਚ ਹੋ ਸਕਦਾ ਹੈ ਕਿੰਤੂ ਪਰੰਤੂ ਅਨੇਕ ਹੋਣ, ਕਿਉਂਕਿ ਆਪਣੀ ਟਿਊਬ ਵਿਜ਼ਨ ਵੀ ਹੋ ਸਕਦੀ ਹੈ ਤੇ ਬਹੁਤ ਵਾਈਡ ਵਿਜ਼ਨ ਵੀ ਹੋ ਸਕਦੀ ਹੈ। ਬੱਚਿਆਂ ਦੀ ਡਾਕਟਰ ਹੁੰਦੇ ਹੋਏ ਜਿੰਨੇ ਕਿ ਕੰਟੈਕਟ ਵਿੱਚ ਆਉਂਦੇ ਨੇ ਬੱਚਿਆਂ ਨੂੰ, ਅਸੀਂ ਗੱਲ ਕਰਦੇ ਹਾਂ, ਖਾਸ ਤੌਰ ਤੇ ਮੈਂ ਜ਼ਿਕਰ ਕਰਦੀ ਹਾਂ ਜੇ ਅਸੀਂ ਪੰਜਵੀਂ ਛੇਵੀਂ ਜਮਾਤ ਦੇ ਵੀ ਬੱਚੇ ਜੋ ਚੈੱਕਅਪ ਕਰਵਾਉਣ ਆਉਂਦੇ ਨੇ, ਗੱਲ ਕਰੀਏ ਵੀ ਬੱਚੇ ਕੀ ਕਰਨਾ, ਤਾਂ ਇੱਕੋ ਹੀ ਜਵਾਬ ਹੁੰਦਾ, ਬਾਹਰ ਜਾਣਾ, ਬਸ ਕੈਨੇਡਾ ਜਾਣਾ, ਇੱਕੋ ਹੀ ਸਟੈਂਡਰਡ ਉਹਨਾਂ ਦਾ ਜਵਾਬ ਹੈ। ਇਹ ਕਿਸੇ ਨੇ ਨਹੀਂ ਕਿਹਾ ਕਿ ਮੈਂ ਇੱਥੇ ਰਹਿਣਾ ਜਾਂ ਮੈਂ ਪੜ੍ਹਨਾ ਜਾਂ ਅਫਸਰ ਲੱਗਣਾ ਵਰਗੀਆਂ ਚੀਜ਼ਾਂ ਸਿਰਫ 3 ਜਾਂ 4% ਬੱਚਿਆਂ 'ਚ ਰਹਿ ਚੁੱਕੀਆਂ ਨੇ। ਦੂਸਰੇ ਪਾਸੇ ਇੱਕ ਮੈਂ ਹੁਣ ਆਪਣੇ ਟਰੱਸਟ ਦੀ ਤੁਸੀਂ ਜਿਸ 'ਚ ਗੱਲ ਕੀਤੀ, ਮੈਂ ਉਹਦੇ ਇੱਕ ਜ਼ਿਕਰ ਕਰਦੀ ਹਾਂ। ਸਾਡੇ ਕੋਲ ਇੱਕ ਦੋਨੋਂ ਪੇਰੈਂਟਸ ਸਨ ਜਿਨ੍ਹਾਂ ਦੀਆਂ ਲੱਤਾਂ ਨਹੀਂ ਸਨ ਠੀਕ, ਉਹਨਾਂ ਦੀਆਂ ਬੇਟੀਆਂ 3 ਸਨ ਜਿਨ੍ਹਾਂ ਨੂੰ ਸਾਡੇ ਟਰੱਸਟ ਵਿੱਚੋਂ ਅਸੀਂ ਮਦਦ ਕਰਦੇ ਰਹੇ। 9ਵੀਂ 10ਵੀਂ 'ਚ ਹੁਣ ਪਹੁੰਚ ਕੇ ਜਦੋਂ ਉਹਨਾਂ ਦੀ ਅਸੀਂ ਇਸ ਵਾਰ ਦੀ ਫੀਸ ਦੇਣ ਲੱਗੇ, ਪਤਾ ਜੇ ਕੀ ਜਵਾਬ ਮਿਲਿਆ? ਮੈਂ ਹੁਣ ਦੱਸੋ, ਅਸੀਂ ਤਾਂ ਆਪਣੇ ਵੱਲੋਂ ਤਰਸ ਦੇ ਆਧਾਰ ਤੇ ਲੋੜਵੰਦ ਨੇ, ਨਹੀਂ ਇਸ ਤਰ੍ਹਾਂ ਕਰ ਸਕ ਰਹੇ, ਤੇ ਚਲੋ ਇਹਨਾਂ ਦੀ ਜੋ ਮਾਨਸਿਕਤਾ 'ਚ ਤਬਦੀਲੀ ਆਈ ਹੈ ਉਹ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਕਿਹਾ ਬਸ ਜੀ ਹੁਣ ਟਰੱਸਟ 'ਚੋਂ ਲੋੜ ਨਹੀਂ ਹੈ, ਅਸੀਂ ਸਿਰਫ ਇਹ ਕੰਮ ਕਰਦੇ ਹਾਂ ਕਿ ਹੁਣ ਅੱਗੋਂ ਕੋਈ ਨਾ ਕੋਈ ਲੱਭਦੇ ਹਾਂ ਘਰ ਜਿਹੜਾ ਇਹਨਾਂ ਨੂੰ ਦੇ ਦੇਵੇਗਾ ਹੁਣ ਪੈਸੇ, ਤੇ ਅਸੀਂ ਆਈਲੈਟਸ ਕਰਵਾ ਕੇ ਤੇ ਬਾਹਰ ਤੋਰ ਦੇਣਾ, ਤੇ ਆਪੇ ਹੀ ਅੱਗੋਂ ਜ਼ਿੰਦਗੀ ਸਾਡੀ ਵੀ ਸੁਖਾਲੀ ਹੋ ਜਾਣੀ, ਅਸੀਂ ਵੀ ਸਾਰੇ ਬਾਹਰ ਹੀ ਚਲੇ ਜਾਵਾਂਗੇ। ਇਹ ਸੋਚ ਮੈਂ ਤੁਹਾਨੂੰ ਦੱਸ ਰਹੀ ਹਾਂ ਉਸ ਪੱਧਰ ਤੇ ਜਿਹੜੇ ਹੁਣ ਗਰੀਬੀ ਦੀ ਰੇਖਾ ਤੋਂ ਯਾਨੀ ਬਹੁਤ ਹੇਠਲੀ ਪੱਧਰ ਦੇ ਜੋ ਲੋਕ ਨੇ, ਇਹ ਉਹਨਾਂ ਦੀ ਸੋਚ ਦੱਸ ਰਹੀ ਹਾਂ ਜਿਹਨਾਂ ਨੇ, ਇਹ ਇੱਕ ਲਫ਼ਜ਼ ਬੜਾ ਮਾੜਾ ਲੱਗੇਗਾ ਪਰ ਇਹਨੂੰ ਪੰਜਾਬੀ 'ਚ ਇਹੋ ਕਹਾਂਗੇ, ਧੰਦਾ ਬਣਾ ਛੱਡਿਆ ਵੀ ਅਸੀਂ ਭੇਜਣਾ ਜਾਣਾ ਤੇ ਇਹ ਤਰੀਕਾ ਨਵਾਂ ਆ ਗਿਆ। ਹੁਣ ਇਹਦੇ ਵਿੱਚ ਜੋ ਜੁੜੀਆਂ ਹੋਰ ਤੰਦਾਂ ਨੇ, ਇੱਕ ਤਾਂ ਅਨਪੜ੍ਹਤਾ, ਸਾਡੇ ਨੌਜਵਾਨ ਬੱਚੇ ਬਹੁਤ, ਇਹ ਨਹੀਂ ਮੈਂ ਕਹਿ ਰਹੀ ਕਿ ਸਾਰੇ, ਪਰ ਜਿੰਨੀ ਵੀ ਹਨ ਤੁਸੀਂ ਆਪ ਆ ਕੇ ਦੇਖੋ, ਸਕੂਲ ਤੋਂ ਬਾਅਦ ਕਾਲਜਿਸ ਬੰਦ ਹੋ ਰਹੇ ਨੇ, ਯੂਨੀਵਰਸਿਟੀਆਂ ਵਿੱਚ ਕੋਰਸਿਸ ਬੰਦ ਹੋ ਰਹੇ ਨੇ, ਕੋਈ ਪੜ੍ਹਨ ਨੂੰ ਤਿਆਰ ਨਹੀਂ ਹੈ, ਤੇ ਪਿੰਡ ਪਿੰਡ ਦੇ ਵਿੱਚ ਆਈਲੈਟਸ ਸੈਂਟਰ ਖੁੱਲ ਚੁੱਕੇ ਨੇ ਜਿਹੜੇ ਉਹਨਾਂ ਬੱਚਿਆਂ ਨੂੰ ਨਾ ਤਾਂ ਦੇਸ਼ ਸੇਵਾ, ਦੇਸ਼ ਪ੍ਰੇਮ ਜਾਂ ਕੋਈ ਆਪਣੇ ਮੁਲਕ ਵਿੱਚ ਕਿ ਅਸੀਂ ਆਫਿਸਰਸ ਲੱਗ ਸਕਦੇ ਹਾਂ ਜਾਂ ਅਸੀਂ ਹੁਣ ਕੋਈ ਜੋ ਹਾਲਤ ਟੀਚਰ ਦੀ ਸਾਡੇ ਹੋ ਰਹੀ ਹੈ, ਤੁਹਾਡੇ ਸਾਹਮਣੇ ਹੈ, ਸੜਕਾਂ ਤੇ ਨਿਤਰੇ ਪਏ ਨੇ ਬਿਨਾਂ ਤਨਖਾਹਾਂ ਦੇ 6,000 ਰੁਪਏ ਨਾ ਕਰਨ, ਤੋ ਉਹਨਾਂ ਨੇ ਛੱਡ ਹੀ ਦਿੱਤਾ ਬੱਚਿਆਂ ਨੇ ਕਿ ਅਸੀਂ ਜੋ ਮੁੰਡੇ ਨੌਜਵਾਨ ਅਸੀਂ ਪੜ੍ਹਨਾ ਹੈ ਹੀ ਨਹੀਂ, ਬਾਹਰ ਜਾ ਕੇ ਪੋਚੇ ਝਾੜੂ ਵੀ ਲਾ ਲਵਾਂਗੇ ਪਰ ਇੱਥੇ ਨਹੀਂ ਰਹਿਣਾ। ਸੋ ਇੱਕ ਇਹ ਸੋਚ ਸਾਡੇ, ਮੈਂ ਤੁਹਾਨੂੰ ਤੰਦਾਂ ਜੋੜੀਆਂ ਦੱਸ ਰਹੀ ਹਾਂ ਜਿੱਥੇ ਪਹੁੰਚ ਰਹੀ ਹੈ ਗੱਲ। ਜੀ ਜੀ ਜੀ। ਫਿਰ ਇਹ ਅਗਲੀ ਤੰਦ ਜੋ ਸ਼ੁਰੂ ਹੁੰਦੀ ਜੇ ਕਿ ਜਿਹੜੇ NRI ਲਾੜੇ, ਹੁਣ ਦੇਖੋ ਸਮੂਹ NRI ਲੋਕਾਂ ਤੇ ਕਿਸੇ ਹਾਲ ਵਿੱਚ ਕੋਈ ਕਿੰਤੂ ਪਰੰਤੂ ਕਰਨ ਦੇ ਮਤਲਬ ਹੀ ਨਹੀਂ, ਬਹੁਤ ਥੋੜੀ ਗਿਣਤੀ ਨੇ ਜਿਹੜੇ ਇਹ ਖਰਾਬ ਕੰਮ ਕਰ ਰਹੇ ਨੇ, ਪਰ ਉਹ ਕਹਿੰਦੇ ਨੇ ਨਾ ਇੱਕ ਖਰਾਬ ਮੱਛੀ ਵੀ ਸਾਰਾ ਤਲਾਬ ਗੰਦਾ ਕਰ ਦਿੰਦੀ ਹੈ। ਜੀ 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 ਜੀ। ਉਸ ਹਿਸਾਬ ਨਾਲ ਜੇ ਵੇਖੀਏ ਤਾਂ ਸਾਡੇ ਕੋਲ ਅੰਦਾਜ਼ਨ ਜੋ ਕਿ ਰਿਪੋਰਟਡ ਕੇਸ ਨੇ, 15,500 ਔਰਤਾਂ ਸੀ ਜਿਹੜੀਆਂ NRI ਲਾੜਿਆਂ ਵੱਲੋਂ ਛੱਡੀਆਂ ਗਈਆਂ, ਇੱਕ ਹਨੀਮੂਨ ਬ੍ਰਾਈਡਸ ਬਣਾ ਕੇ ਰੱਖੀਆਂ ਗਈਆਂ, ਜਿਨ੍ਹਾਂ 'ਚੋਂ ਕਈਆਂ ਦੇ 2-2 ਬੱਚੇ ਵੀ ਹੋਏ, ਜਿਹੜੀਆਂ ਰੁੱਲ ਗਈਆਂ ਸੜਕਾਂ ਤੇ, ਸਮਾਜ ਵੱਲੋਂ ਤਿਰਸਕਾਰ ਦਾ ਪਾਤਰ ਬਣੀਆਂ, ਕਈਆਂ ਦੇ ਮਾਪੇ ਖੁਦਕੁਸ਼ੀ ਕੋਈ ਕਰ ਗਏ, ਕਈ ਆਪ ਕਰ ਗਈਆਂ, ਇਹੋ ਜਿਹੇ 500 ਕੇਸ ਜੋ ਸਾਹਮਣੇ ਆ ਚੁੱਕੇ ਕਿ ਉਹ ਵੀ ਮਰ ਖੱਪ ਗਈਆਂ, ਕਿਸੇ ਨੇ ਆਵਾਜ਼ ਨਹੀਂ ਚੁੱਕੀ, ਬਾਂਹ ਨਹੀਂ ਫੜੀ, ਜੇ ਕਿਸੇ ਨੇ ਫੜਨ ਲਈ ਬਾਂਹ ਅੱਗੇ ਗੱਲ ਕੀਤੀ ਵੀ ਤਾਂ ਉਹਦਾ ਵੀ ਅਖਬਾਰਾਂ 'ਚ ਜ਼ਿਕਰ ਹੋਇਆ ਕਿ ਉਹਨਾਂ ਨੇ ਸਗੋਂ ਪੈਸੇ ਹੀ ਧਰਾ ਲਏ ਪਰ ਉਹਨਾਂ ਦੇ ਹੱਥ ਪੱਲੇ ਕੁਝ ਨਹੀਂ ਪਿਆ। ਹੁਣ ਇਸ ਤਰ੍ਹਾਂ ਦੇ ਮਾਹੌਲ ਵਿੱਚੋਂ ਜਦੋਂ ਇੱਕ ਦੂਜਾ ਪੱਖ ਅਸੀਂ ਦੇਖਦੇ ਹਾਂ ਜੋ ਨਿਤਰਨਾ ਸ਼ੁਰੂ ਹੋਇਆ ਕਿ ਉਹ ਧੀਆਂ ਜਿਹੜੀਆਂ ਸਦੀਆਂ ਤੋਂ ਦੱਬੀਆਂ ਜਾਂਦੀਆਂ ਰਹੀਆਂ ਸਨ, ਜਿਨ੍ਹਾਂ ਨੇ ਇਹ ਸੋਚਿਆ ਕਿ ਸਾਡੇ ਕੋਲ
यानी सिर पे चुन्नी भी ਉਹਨਾਂ ਨੂੰ ਨਹੀਂ ਸੀ ਵੀ ਲਾਣ ਦੀ ਇਜਾਜ਼ਤ ਜਾਂ ਘਰੋਂ ਬਾਹਰ ਨਹੀਂ ਨਿਕਲਣਾ ਹੱਸਣਾ ਨਹੀਂ ਉੱਚੀ ਯਾਨੀ ਉਸ ਬੰਦਸ਼ਾਂ ਚੋਂ ਜਦੋਂ ਉਹਨਾਂ ਨੂੰ ਇੱਕ ਆਜ਼ਾਦੀ ਦਿੱਤੀ ਕਿ ਮੈਂ ਤਾਂ ਸੱਤ ਸਮੁੰਦਰੋਂ ਪਾਰ ਉੱਡ ਕੇ ਜਾ ਸਕਦੀ ਹਾਂ ਮੇਰੀ ਇੰਨੀ ਬੁੱਕਤ ਬਣ ਚੁੱਕੀ ਹੈ ਤੇ ਅੱਗੋਂ ਮੇਰੀਆਂ ਸਦਰਾਂ ਜੋ ਹਨ ਉਹ ਵੱਖਰੀਆਂ ਨੇ ਕਿ ਮੈਂ ਹੁਣ ਆਜ਼ਾਦ ਪੰਛੀ ਹਾਂ ਤੇ ਮੈਂ ਆਪਣਾ ਕੁਝ ਕਰ ਸਕਦੀ ਹਾਂ ਜੋ ਇਸ ਤਰੀਕੇ ਦੀ ਸੋਚ ਨਾਲ ਵੀ ਜੋ ਬੇਟੀਆਂ ਨਿਕਲੀਆਂ ਜਾਂ ਜਿਹੜੀਆਂ ਨੇ ਸਮਝਿਆ ਕਿ ਆਜ਼ਾਦੀ ਸਿਰਫ ਮੈਂ ਬਾਹਰਲੇ ਮੁਲਕ ਵਿੱਚ ਜਾ ਕੇ ਘੱਟ ਕੱਪੜੇ ਪਾਉਣ ਨਾਲ ਮੇਰੀ ਜ਼ਿਆਦਾ ਆਜ਼ਾਦੀ ਦਿਸੇਗੀ ਜਾਂ ਮੈਂ ਨਸ਼ੇ ਕਰਨ ਲੱਗਾਂਗੀ ਤਾਂ ਮੈਂ ਆਜ਼ਾਦ ਗਿਣੀ ਜਾਵਾਂਗੀ ਇਸ ਸੋਚ ਵਿੱਚ ਤਬਦੀਲੀ ਜੋ ਨੌਜਵਾਨ ਪੀੜ੍ਹੀ ਵਿੱਚ ਆਈ ਹੈ ਇਹ ਵੀ ਮਾਰੂ ਹੈ ਜੀ ਵੇਖ ਅਸੀਂ ਇੱਥੇ ਕਸੂਰਵਾਰ ਬਣੇ ਜੀ ਜੀ ਡਾਕਟਰ ਸਾਹਿਬ ਇੱਥੇ ਇੱਕ ਗੱਲ ਆ ਜਾਂਦੀ ਹੈ ਕਿ ਇਹ ਅਗੇਨ ਮੈਂ ਰਿਪੀਟ ਕਰੂੰਗਾ ਜੋ ਤੁਸੀਂ ਕਿਹਾ ਕਿ ਸਾਰੇ ਮੁੰਡੇ ਮਾੜੇ ਨਹੀਂ ਹੁੰਦੇ ਸਾਰੀਆਂ ਕੁੜੀਆਂ ਮਾੜੀਆਂ ਨਹੀਂ ਹੁੰਦੀਆਂ ਪਰ ਕੁਝ ਪਰਸੈਂਟੇਜ ਉਹ ਸਾਰਿਆਂ ਨੂੰ ਲੈ ਕੇ ਬਹਿ ਜਾਂਦੀਆਂ ਖਾਸ ਕਰਕੇ ਜਦੋਂ ਇਦਾਂ ਦੀ ਆ ਲਵਪ੍ਰੀਤ ਵਾਲੀ ਘਟਨਾ ਵਾਪਰੀ ਹੈ ਕੁਝ ਏਜ ਫੈਕਟਰ ਵੀ ਇਹਦੇ ਵਿੱਚ ਜ਼ਰੂਰ ਰਿਹਾ ਹੋਊਗਾ ਕਿਉਂਕਿ ਮੈਂ ਜਿੱਥੇ ਤਾਈਂ ਦੇਖ ਰਿਹਾ ਦੋਨਾਂ ਬੱਚਿਆਂ ਦਾ ਏਜ ਜ਼ਿਆਦਾ ਨਹੀਂ ਹੈ ਉਸ ਟਾਈਮ 'ਚ ਐਗਰੈਸ਼ਨ ਵੀ ਜ਼ਿਆਦਾ ਹੁੰਦਾ ਆ ਅਤੇ ਇਮੋਸ਼ਨਸ ਵੀ ਬੰਦਾ ਜ਼ਿਆਦਾ ਲੈ ਲੈਂਦਾ ਆ ਵਟ ਡੂ ਯੂ ਥਿੰਕ ਬਿਲਕੁਲ ਮੈਂ ਉਹੀ ਕਹਿ ਰਹੀ ਹਾਂ ਕਿ ਸਾਡੇ ਦੇਖੋ ਕਿਸ ਪੱਧਰ ਤੇ ਖਰਾਬੀ ਸ਼ੁਰੂ ਹੋਈ ਤੁਸੀਂ ਜਿਸ ਮੁਲਕ 'ਚ ਬੈਠੇ ਹੋ ਤੁਹਾਡੇ ਬੱਚੇ ਤੁਹਾਨੂੰ ਸਵੇਰੇ ਉੱਠ ਕੇ ਗੁੱਡ ਮਾਰਨਿੰਗ ਜ਼ਰੂਰ ਕਰਦੇ ਹੋਣਗੇ ਹਰ ਇੱਕ ਨੂੰ ਆਏ ਗਏ ਨੂੰ ਵਿਸ਼ ਕਰਦੇ ਹੋਣਗੇ ਸਕੂਲ 'ਚ ਸਿਖਾਇਆ ਜਾਂਦਾ ਜੀ ਸਾਡੇ ਬੱਚੇ ਜ਼ਰਾ ਕੁ ਦੇਖਿਓ ਥੋੜੇ ਨੇ ਜਿਹੜੇ ਤੁਹਾਨੂੰ ਇੱਜ਼ਤ ਨਾਲ ਸਤਿ ਸ਼੍ਰੀ ਅਕਾਲ ਬੁਲਾ ਸਕਦੇ ਹੋਣ ਵਰਨਾ ਉਹ ਇੱਕ ਦੂਜੇ ਨੂੰ ਆਵਾਜ਼ ਵੀ ਓਏ ਜਾਂ ਮਾਂ ਜਾਂ ਭੈਣ ਦੀ ਗਾਲ ਕੱਢ ਕੇ ਕਰਦੇ ਨੇ ਯਾਨੀ ਪਹਿਲੀ ਸਿੱਖਿਆ ਜਿਹੜੀ ਸਾਡੀ ਘਰੋਂ ਸ਼ੁਰੂ ਹੋਣੀ ਸੀ ਅਸੀਂ ਉਹ ਦੇ ਹੀ ਨਹੀਂ ਸਕੇ ਵੀ ਭਾਈ ਆਪਣੇ ਮਾਂ ਜਾਂ ਪਿਓ ਦੀ ਇੱਜ਼ਤ ਕਰਨੀ ਹੈ ਜਾਂ ਜੇ ਭਰਾ ਹੈ ਤਾਂ ਭਾਈ ਤੂੰ ਭੈਣ ਦੀ ਇੱਜ਼ਤ ਕਰਨੀ ਹੈ ਦਾ ਮਤਲਬ ਉਹ ਪਹਿਲੀ ਸਟੈਪ ਜਿਹੜਾ ਅਸੀਂ ਚੰਗਾ ਬੂਟਾ ਇੱਥੇ ਬੀਜਣਾ ਸੀ ਉਹਦਾ ਪਹਿਲੀ ਉਹ ਵਧੀਆ ਉਹਨੂੰ ਜ਼ਮੀਨ ਮਿਲ ਗਈ ਅੱਗੋਂ ਰੇਹ ਜਾਂ ਜਿਹੜੀ ਪਾਣੀ ਸੀ ਉਹਨੂੰ ਜਾਂ ਕਹਿ ਲਓ ਕਿ ਅੱਗੋਂ ਗਰੋਥ ਵਾਸਤੇ ਜਿੰਨੀ ਉਹਨੂੰ ਚਾਹੀਦੀ ਸੀ ਲੋੜੀਂਦੀ ਖੁਰਾਕ ਉਹ ਮਿਲਣੀ ਹੁੰਦੀ ਸੀ ਸਕੂਲਸ ਵਿੱਚ ਜਿੱਥੇ ਉਹਨਾਂ ਦੀ ਯਾਨੀ ਇੱਕ ਏਮ ਦੇਣ ਦਾ ਮਕਸਦ ਹੁੰਦਾ ਸੀ ਜਿੱਥੇ ਤੁਸੀਂ ਸਦਾਚਾਰਕ ਸਿੱਖਿਆ ਜਾਂ ਦੂਜੇ ਪ੍ਰਤੀ ਇੱਜ਼ਤ ਦੇਣੀ ਉਸ ਥਾਂ ਤੇ ਸਾਡੀ ਸੋਚ ਦੇਖੋ ਕੀ ਹੁੰਦੀ ਹੈ ਇੱਕ ਪਿਤਾ ਕਹਿ ਕੇ ਭੇਜਦਾ ਹੈ ਭਾਈ ਤੈਨੂੰ ਉਂਗਲ ਵੀ ਲਾਈ ਆ ਕੇ ਦੱਸੀ ਅਸੀਂ ਭੰਨ ਦਿਆਂਗੇ ਗੋਲੀਆਂ ਚੱਲਣਗੀਆਂ ਜਿੱਥੇ ਅੱਗੇ ਗੱਲ ਹੁੰਦੀ ਸੀ ਕਿ ਭਾਈ ਤੁਸੀਂ ਆਪਸ ਵਿੱਚ ਨਿਬੇੜਾ ਉਹ ਬੱਚੇ ਸੀ ਲੜਾਈ ਖਤਮ ਹੋਈ ਅਗਲੇ ਦਿਨ ਦੋਸਤੀ ਹੋ ਗਈ ਮੁੱਕ ਜਾਂਦਾ ਸੀ ਕੰਮ ਹੁਣ ਅਸੀਂ ਉਹਨੂੰ ਛੋਟੇ ਬੱਚੇ ਨੂੰ ਵਾਇਲੈਂਸ ਜਾਂ ਦੂਜੇ ਨੂੰ ਢਾਣ ਦਾ ਢੰਗ ਸਿਖਾ ਦਿੱਤਾ ਕਿ ਤੁਸੀਂ ਇਸੇ ਤਰੀਕੇ ਆਪਣੀ ਜ਼ਿੰਦਗੀ ਜਿਉਣੀ ਹੈ ਸੋ ਉਹ ਇੱਕ ਵਿਗੜੀ ਹੋਈ ਸੋਚ ਨਾਲ ਬੱਚਾ ਪੈਦਾ ਹੋ ਰਿਹਾ ਜੇ ਜੋ ਇਹ ਤਾਂ ਬਹੁਤ ਛੋਟੀਆਂ ਛੋਟੀਆਂ ਚਿਲਤਰਾਂ ਦਿਖ ਰਹੀਆਂ ਨੇ ਅਜੇ ਜਦੋਂ ਅੰਦਰ ਸਮਾਜ ਵਿੱਚ ਝਾਤ ਮਾਰੋਗੇ ਇਸ ਤੋਂ ਕਈ ਗੁਣਾ ਉਤਾਂਹ ਜਿੱਥੇ ਇੱਕ ਧੀ ਹੈ ਇਸ ਵੇਲੇ ਆਪਣੇ ਸਕੇ ਪਿਓ ਹੱਥੋਂ 10-10 ਸਾਲ ਤੱਕ ਸਰੀਰਕ ਸ਼ੋਸ਼ਣ ਸਹਿ ਰਹੀ ਹੋਵੇ ਤੇ ਜਿੱਥੇ ਭਰਾ ਵੀ ਉਹਦਾ ਸ਼ੋਸ਼ਣ ਕਰ ਰਿਹਾ ਹੋਵੇ ਜਿੱਥੇ ਪਤੀ ਤੁਸੀਂ ਵੇਖੋ ਖਬਰਾਂ ਛਪਦੀਆਂ ਨੇ ਕਿ ਬੱਚੀ ਇੱਕ ਨਾਬਾਲਗ ਚੁੱਕੀ ਗਈ ਤੇ 20 ਜਣੇ ਜਿਨ੍ਹਾਂ ਵਿੱਚ ਪੁਲਿਸ ਆਫਿਸਰਸ ਨਾਲ ਸ਼ਾਮਲ ਸਨ ਬਲਾਤਕਾਰ ਕਰਦੇ ਨੇ ਤਾਂ ਕੀ ਛੱਡਿਆ ਬੱਚੀ ਦਾ ਤੇ ਉਹਨਾਂ ਵਿੱਚੋਂ ਹੀ ਤੁਸੀਂ ਹੈਰਾਨ ਹੋਵੋਗੇ ਜਦੋਂ ਗੱਲ ਕਰੋ ਤੁਹਾਡੀ ਧੀ ਹੋਏਗੀ ਤੇ ਕੀ ਕਰੋਗੇ ਤਾਂ ਜਵਾਬ ਦਿੰਦੇ ਨੇ ਸਾਡੀ ਧੀ ਬਾਹਰ ਜਾਏਗੀ ਕਿਸੇ ਹੋਰ ਨੂੰ ਆਈਲੈਟਸ ਕਰੇਗੀ ਕਿਸੇ ਮੁੰਡੇ ਨੇ ਪੈਸੇ ਦੇਣੇ ਆ ਲੈ ਕੇ ਚਲੀ ਜਾਏਗੀ ਤੇ ਫਿਰ ਆਪਣੀ ਜ਼ਿੰਦਗੀ ਖੁਸ਼ੀ ਨਾਲ ਜੀ ਸਕੇਗੀ ਇਹ ਕੌਣ ਦੇ ਰਿਹਾ ਜੇ ਸਿੱਖਿਆ ਅਸਲ ਕਸੂਰਵਾਰ ਕੌਣ ਹੈ ਇਹ ਧੀਆਂ ਜਾਂ ਪੁੱਤ ਬਿਲਕੁਲ ਕਸੂਰਵਾਰ ਨਹੀਂ ਹਨ ਉਹਨਾਂ ਤੇ ਉਂਗਲ ਚੱਕਣ ਤੋਂ ਪਹਿਲਾਂ ਤੁਸੀਂ ਵੇਖੋ ਜੇ ਉਂਗਲ ਕਰ ਰਹੇ ਹਾਂ ਤਾਂ ਬਾਕੀ ਕਿੱਧਰ ਨੇ ਉਂਗਲਾਂ ਇਹ ਅਸਲ ਕਸੂਰਵਾਰ ਅਸੀਂ ਸਮਾਜ ਸਿਰਜਿਆ ਇਹ ਅਸਲ ਕਸੂਰਵਾਰ ਮਾਪੇ ਨੇ ਦੋਨੋਂ ਧਿਰਾਂ ਦੇ ਜਿਹੜੇ ਇਹ ਸੋਚ ਪੈਦਾ ਕਰ ਸਕੇ ਕਿ ਪੁੱਤਰ ਤੂੰ ਆਪਣੇ ਜੋਗਾ ਬਣ ਆਪਣੇ ਆਪ ਜਾ ਕਿਉਂ ਕਿਸੇ ਉੱਤੇ ਆਸ਼ਰਿਤ ਹੋ ਕੇ ਜਾਣਾ ਬਿਲਕੁਲ ਇਸੇ ਤਰ੍ਹਾਂ ਧੀ ਨੂੰ ਕਹਿਣਾ ਭਈ ਤੂੰ ਦੋ ਟੱਬਰਾਂ ਦੀ ਇੱਕ ਸਾਂਝ ਗੰਢਣੀ ਹੈ ਨਾ ਕਿ ਤੂੰ ਆਜ਼ਾਦ ਹੈ ਤੇ ਅਸੀਂ ਤੈਨੂੰ ਤੇਰੇ ਮਗਰ ਖੜੇ ਹਾਂ ਤੂੰ ਜਿਹਨੂੰ ਮਰਜ਼ੀ ਢਾਲ ਇਹ ਸਿੱਖਿਆ ਦੇਣ ਵਾਲੇ ਕੌਣ ਨੇ ਅਸਲ ਅਸੀਂ ਗੁਨਾਹਗਾਰ ਛੱਡ ਰਹੇ ਹਾਂ ਉਂਗਲ ਸਿਰਫ ਇੱਕ ਪ੍ਰੋਬਲਮ ਬਹੁਤ ਵੱਡੀ ਹੈ ਜੀ ਬਹੁਤ ਵੱਡੀ ਡਾਕਟਰ ਸਾਹਿਬ ਪ੍ਰੋਬਲਮ ਇੱਥੇ ਆ ਦੇਖੋ ਕੋਈ ਕਿਸੇ ਤੇ ਕੁੜੀ ਜਾ ਕੇ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੋਵੇ ਉਹਦੇ ਤਾਂ ਡਟ ਕੇ ਖਿਲਾਫ ਖੜਨਾ ਚਾਹੀਦਾ ਕੋਈ ਹੱਥ ਚੱਕੇ ਪਰ ਜਿਹੜੀ ਕੁੜੀ ਨੂੰ ਇਹ ਸਿੱਖਿਆ ਦੇ ਦੇਣੀ ਵੀ ਜੋ ਮਰਜ਼ੀ ਕਰ ਆਜ਼ਾਦ ਹੈ ਤੂੰ ਆਪਾਂ ਬਾਹਰ ਨਿਕਲਣਾ ਉੱਥੇ ਡੈਫੀਨੇਟਲੀ ਉਹ ਘਰ 'ਚ ਪ੍ਰੋਬਲਮ ਆਊਗੀ ਡਾਕਟਰ ਸਾਹਿਬ ਮੈਨੂੰ ਇਹ ਦੱਸੋ ਕਿ ਆ ਜਿਹੜੀ ਇੱਕ ਘਟਨਾ ਵਾਪਰਦੀ ਹੈ ਫਿਰ ਬਹੁਤ ਸਾਰੇ ਕੇਸ ਖੜੇ ਹੋ ਜਾਂਦੇ ਮੀ ਟੂ ਇਹ ਪਹਿਲਾਂ ਕਿਉਂ ਨਹੀਂ ਕੋਈ ਬੋਲਦਾ ਦੇਖੋ ਔਰਤ ਸਦੀਆਂ ਤੋਂ ਦੱਬੀ ਕੁਚਲੀ ਰਹੀ ਹੈ ਜਦੋਂ ਕੋਈ ਔਰਤ ਆਵਾਜ਼ ਚੁੱਕਦੀ ਹੈ
ਪਹਿਲਾ ਰਿਸਪੌਂਸ ਦੇਖਿਆ ਕਰੋ ਕਦੇ ਮੀਡੀਆ ਵਿੱਚ ਜੇ ਅੱਜ ਕੱਲ ਆਂਦਾ ਜੇ ਤਾਂ ਇਹ ਆਵਾਰਾ ਹੈ ਬੱਚਲ ਨੇ ਇਹ ਇਸ ਤਰ੍ਹਾਂ ਦੀ ਵੀ ਸੀ ਯਾਨੀ ਉਹਦੇ ਤੇ ਇੰਨੇ ਕੁ ਝੂਠ ਸੱਚ ਘੜ ਦਿੱਤੇ ਜਾਂਦੇ ਨੇ ਕਿ ਉਹਦਾ ਮੂੰਹ ਦੱਬ ਦਿੱਤਾ ਜਾਂਦਾ ਤੇ ਔਰਤ ਕਿ ਡਿਪੈਂਡੈਂਟ ਹੋ ਜਾਂਦੀ ਹੈ ਕਿ ਮਰਦ ਪ੍ਰਧਾਨ ਸਮਾਜ ਵਿੱਚ ਜੇ ਮੈਂ ਆਪਣੇ ਉੱਤੇ ਹੋਇਆ ਜ਼ੁਲਮ ਉਜਾਗਰ ਕਰਾਂਗੀ ਤਾਂ ਸਿਰਫ ਮੈਂ ਹੀ ਸ਼ਿਕਾਰ ਬਣ ਜਾਣਾ ਅਫਸੋਸ ਵੱਡੀ ਗਿਣਤੀ ਔਰਤਾਂ ਵੀ ਹੱਕ ਵਿੱਚ ਬਹੁਤ ਨਹੀਂ ਚੰਗਾ ਕਹਿ ਰਹੇ ਹੋ ਤੁਸੀਂ ਇੱਕ ਮਿੰਟ ਮੈਂ ਤੁਹਾਨੂੰ ਦੱਸਦਾ ਸੌਰੀ ਮੈਨੂੰ ਟੋਕਣਾ ਪੈ ਰਿਹਾ ਥੋੜ੍ਹਾ ਜਿਹਾ ਤੁਹਾਨੂੰ ਰੋਕਣਾ ਪੈ ਰਿਹਾ ਇਹ ਇਕੱਲਾ ਹੁਣ ਨਹੀਂ ਹੁਣ ਮੁੰਡੇ ਬਹੁਤ ਕੰਪਲੇਨਾਂ ਕਰ ਰਹੇ ਕਿ ਮੇਰੀ ਅਸੀਂ ਵੀ ਪੈਸੇ ਲਾਏ ਸੀ ਆ ਮੇਰੀ ਸ਼ਾਦੀ ਹੋ ਚੁੱਕੀ ਹੈ ਕੁੜੀ ਆਸਟ੍ਰੇਲੀਆ ਅਮਰੀਕਾ ਕੈਨੇਡਾ ਕਿਤੇ ਵੀ ਗਈ ਹੋਈ ਹੈ ਪਰ ਹੁਣ ਸਾਡੀ ਕੋਈ ਕੰਟੈਕਟ ਨਹੀਂ ਉਹ ਗੱਲ ਨਹੀਂ ਚੱਕ ਰਹੀ ਮੁੰਡੇ ਵੀ ਹੁਣ ਦੁਬਾਰਾ ਉੱਭਰ ਕੇ ਆ ਰਹੇ ਕੋਈ ਇਹੋ ਜਿਹੀ ਘਟਨਾ ਤੋਂ ਬਾਅਦ ਆਪਾਂ ਕੰਟੀਨਿਊ ਕਰਾਂਗੇ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਮਾਨਯੋਗ ਡਾਕਟਰ ਹਰਸ਼ਿੰਦਰ ਕੌਰ ਜੀ ਬਹੁਤ ਸੋਹਣਾ ਐਲੈਬੋਰੇਸ਼ਨ ਕਰ ਰਹੇ ਜੋ ਮੰਦਭਾਗੀ ਘਟਨਾਵਾਂ ਵਾਪਰ ਰਹੀਆਂ ਨੇ ਬਾਹਰ ਆਉਣ ਵਾਸਤੇ ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ ਇੱਦਾਂ ਬਣੇ ਰਹੋ ਜਸ ਪੰਜਾਬੀ ਦੇ ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ ਦੇ ਮੰਚ ਤੋਂ ਆਪਣੇ ਨਾਲ ਬਣੇ ਹੋਏ ਨੇ ਮਾਨਯੋਗ ਡਾਕਟਰ ਹਰਸ਼ਿੰਦਰ ਕੌਰ ਜੀ ਡਾਕਟਰ ਸਾਹਿਬ ਆਪਾਂ ਗੱਲ ਕਰ ਰਹੇ ਸੀ ਬ੍ਰੇਕ ਤੋਂ ਪਹਿਲਾਂ ਮੀ ਟੂ ਦੀ ਵੀ ਹੁਣ ਮੁੰਡੇ ਵੀ ਬਹੁਤ ਖੜੇ ਹੋ ਗਏ ਕੁੜੀਆਂ ਵੀ ਚਲੋ ਸ਼ੁਕਰ ਹੈ ਇਸ ਤਰ੍ਹਾਂ ਕਿ ਹਲੇ ਤਾਈਂ ਕਿਸੇ ਨੇ ਇਹ ਨਹੀਂ ਕਿਹਾ ਕਿ ਫਲਾਨੇ ਦੂਜੀ ਪਾਰਟੀ ਦੀ ਜਾਨ ਚਲੇ ਗਈ ਇੱਥੇ ਦੁੱਖ ਇਹ ਕਿ ਮੁੰਡਾ ਜਿਹੜਾ ਲਵਪ੍ਰੀਤ ਆ ਹਲਕੀ ਉਮਰ 'ਚ ਦੁਨੀਆ ਤੋਂ ਚਲਾ ਗਿਆ ਇਹ ਮੀ ਟੂ ਉੱਤੇ ਤੁਸੀਂ ਐਲੈਬੋਰੇਸ਼ਨ ਕਰ ਰਹੇ ਸੀ ਕੀ ਕਹਿਣਾ ਚਾਹੋਗੇ ਜੀ ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਵੀ ਕੋਈ ਵੀ ਜਾਨ ਜਾਣੀ ਬਹੁਤ ਮਾੜੀ ਗੱਲ ਹੈ ਪਹਿਲਾਂ ਤਾਂ ਅਫਸੋਸ ਹੈ ਕਿ ਕਿਸੇ ਦੀ ਜਾਨ ਗਈ ਕਾਰਨ ਕੋਈ ਵੀ ਹੋਵੇ ਇਰਰਿਸਪੈਕਟਿਵ ਆਫ ਦੈਟ ਆਪਾਂ ਨੂੰ ਬਹੁਤ ਇਹ ਪਹਿਲੀ ਗੱਲ ਤਾਂ ਕਿਸੇ ਦੀ ਇਸ ਹਾਲ ਤੱਕ ਕਿਸੇ ਮਾਂ ਦਾ ਕੁੱਤ ਜਾਣਾ ਜਾਇਆ ਮਾੜੀ ਗੱਲ ਹੈ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਇਸ ਪ੍ਰੋਗਰਾਮ ਰਾਹੀਂ ਵੀ ਪਰ ਗੱਲ ਇਹ ਹੈ ਕਿ ਇੱਕ ਤਰਫਾ ਨਿਖੇਧੀ ਕਰਨ ਦਾ ਮਤਲਬ ਨਹੀਂ ਸੀ ਇਸ ਪ੍ਰੋਗਰਾਮ ਦਾ ਮਕਸਦ ਸੀ ਜਾਣੂ ਕਰਵਾਉਣਾ ਲੋਕਾਂ ਨੂੰ ਦੂਜਾ ਪੱਖ ਵੀ ਜੇ ਦੂਜਾ ਪੱਖ ਜਾਣੇ ਬਗੈਰ ਅਸੀਂ ਕਹੀਏ ਤਾੜੀ ਇੱਕੋ ਹੱਥ ਨਾਲ ਵੱਜਦੀ ਹੈ ਤੇ ਉਹ ਗਲਤ ਚੀਜ਼ ਸੀ ਜਿਸ ਹਿਸਾਬ ਨਾਲ ਇਸ ਵੇਲੇ ਨੌਜਵਾਨ ਕੁੜੀਆਂ ਬਗਾਵਤ ਵੱਲ ਤੁਰੀਆਂ ਨੇ ਮੀ ਟੂ ਦੀ ਗੱਲ ਤੁਸੀਂ ਕੀਤੀ ਤਾਂ ਅੱਜ ਤੋਂ ਨਹੀਂ ਰਤਕ ਪਿਛਾਂ ਝਾਤ ਮਾਰ ਲਓ ਹਜ਼ਾਰਾਂ ਸਾਲਾਂ ਤੋਂ ਜੋ ਦੇਵਦਾਸੀਆਂ ਬਣਾ ਕੇ ਜਿਸ ਤਰੀਕੇ ਉਹਨਾਂ ਦਾ ਸ਼ੋਸ਼ਣ ਹੋਇਆ ਸਰੀਰਕ ਸ਼ੋਸ਼ਣ ਲੁਕਿਆ ਨਹੀਂ ਜਿਸ ਤਰੀਕੇ ਸਤੀ ਹੁੰਦੀਆਂ ਰਹੀਆਂ ਬੰਦਾ ਨਹੀਂ ਸੀ ਹੁੰਦਾ ਇਕੱਲੀ ਔਰਤ ਤੇ ਜ਼ੁਲਮ ਸੀ ਜਿਸ ਤਰੀਕੇ ਵਿਧਵਾਵਾਂ ਦਾ ਹਾਲ ਕੀਤਾ ਗਿਆ ਉਹ ਸਾਡੇ ਤਾਂ ਲਿਖਤ ਇਹ ਚੀਜ਼ਾਂ ਮੌਜੂਦ ਨੇ ਵੀ ਔਰਤ ਨੂੰ ਕਿਸ ਹਾਲ 'ਚ ਰੱਖਣਾ ਕਿਵੇਂ ਕੁੱਟਣਾ ਕਿਵੇਂ ਮਾਰਨਾ ਕਿਵੇਂ ਕੰਮ ਤੇ ਲਾਈ ਰੱਖਣਾ ਤੇ ਉਹ ਮਰ ਜਾਏ ਤਾਂ ਉਹਦੇ 6 ਘੰਟਿਆਂ ਦੇ ਅੰਦਰ ਅੰਦਰ ਜਦੋਂ ਅੱਗ ਵੀ ਨਹੀਂ ਅਜੇ ਉਹਦੀ ਯਾਨੀ ਉਹ ਸੁੱਕੀ ਉੱਥੇ ਠੰਡੀ ਹੋਈ ਹੁੰਦੀ ਤੇ ਦੂਜਾ ਵਿਆਹ ਕਰਵਾ ਲਵੇ ਮਰਦ ਇਹੋ ਜਿਹੇ ਜਿਸ ਥਾਂ ਤੇ ਸਾਡੇ ਕੋਲ ਰਿਟਨ ਸਬੂਤ ਹੋਣ ਉਸ ਥਾਂ ਤੇ ਔਰਤ ਨੂੰ ਕਿਵੇਂ ਵਰਤਿਆ ਜਾਂਦਾ ਰਿਹਾ ਇਹ ਭਾਵੇਂ ਫੌਜ ਵਿੱਚ ਹੋਵੇ ਭਾਵੇਂ ਉਹਨੂੰ ਬੌਸ ਦੇ ਅੱਗੇ ਪੇਸ਼ ਕੀਤਾ ਜਾ ਰਿਹਾ ਹੋਵੇ ਯਾਨੀ ਉਹਦੀਆਂ ਰੀਝਾਂ ਉਹਦੀਆਂ ਸਦਰਾਂ ਕਦੇ ਵੀ ਸਮਝੀਆਂ ਨਹੀਂ ਗਈਆਂ ਤੇ ਨਾ ਉਹਨੂੰ ਪ੍ਰਾਇਓਰਿਟੀ ਮਿਲੀ ਜੀ ਸੋ ਕਾਰਨ ਇਹ ਜਿਹੜੀ ਨਵੀਂ ਪੀੜ੍ਹੀ ਆਈ ਆ ਬਗਾਵਤ ਕਿਸ ਤਰੀਕੇ ਕਰ ਰਹੀ ਉਹਨੂੰ ਅਸੀਂ ਰਾਹ ਨਹੀਂ ਦੱਸਿਆ ਪਈ ਬਗਾਵਤ ਹੈ ਆਪਣੇ ਆਪ ਨੂੰ ਹੋਰ ਉਤਾਂਹ ਚੁੱਕਣਾ ਆਪਣੇ ਨਾਲ ਦੀਆਂ ਨੂੰ ਸਗੋਂ ਸਹੀ ਰਾਹ ਵਿਖਾਉਣਾ ਉਹ ਅਸੀਂ ਸੇਧ ਦੇਣ 'ਚ ਕਿਤੇ ਕਮੀ ਰਹਿਣ ਕਾਰਨ ਉਹ ਬਗਾਵਤ ਇੱਕ ਇੱਕ ਜਣੇ ਉੱਤੇ ਉਤਰਨੀ ਸ਼ੁਰੂ ਹੋਈ ਹੈ ਕਿ ਸਾਡੀਆਂ ਹੀ ਨਾਲ ਦੀਆਂ ਜੇ 15,500 ਇੱਥੇ ਨਿਆਣੇ ਜੰਮ ਕੇ ਮਰ ਖੱਪ ਗਈਆਂ ਕੋਈ ਸੁਣਵਾਈ ਨਹੀਂ ਤਾਂ ਮੈਂ ਵੀ ਕਰਕੇ ਵਿਖਾਉਂਦੀ ਹਾਂ ਮੈਂ ਕੀ ਕਰ ਸਕਦੀ ਹਾਂ ਸੋ ਇਹ ਜਿਸ ਤਰੀਕੇ ਦਾ ਸ਼ੋਸ਼ਣ ਮੈਂ ਕੀ ਮੈਡੀਕਲ ਸਾਇੰਸ ਹੋਵੇ ਕਿਸ ਲੈਵਲ ਤੇ ਭਾਵੇਂ ਉਹ IAS ਹੈ ਜਾਂ IPS ਲੈਵਲ ਦੀਆਂ ਜਿਹੜੀਆਂ ਔਰਤਾਂ ਉੱਤੇ ਜਾ ਰਹੀਆਂ ਨੇ ਜਿਸ ਤਰੀਕੇ ਦਾ ਸ਼ੋਸ਼ਣ ਭਾਵੇਂ ਮਾਨਸਿਕ ਹੈ ਭਾਵੇਂ ਸਰੀਰਕ ਕੋਈ ਇਹੋ ਜਿਹਾ ਨਹੀਂ ਹੈ ਥਾਂ ਜਿੱਥੇ ਉਹ ਸੁਰੱਖਿਅਤ ਹੋਵੇ ਜਾਂ ਲੱਗੇ ਕਿ ਉਹਦੇ ਤੇ ਸ਼ੋਸ਼ਣ ਨਹੀਂ ਹੋਇਆ ਗੱਲ ਕੈਨੇਡਾ ਦੀ ਕਰਦੀ ਹਾਂ ਕੈਨੇਡਾ ਦੀ ਪਾਰਲੀਮੈਂਟ ਵਿੱਚ ਮੇਰਾ ਲੈਕਚਰ ਸੀ ਜਿੱਥੇ ਮੈਂ ਉੱਥੋਂ ਦੀ ਇੱਕ ਮੰਤਰੀ ਸੀ ਲੇਡੀ ਮਿਨਿਸਟਰ ਜਿਹਦੇ ਨਾਲ ਮੈਨੂੰ ਗੱਲ ਕਰਨ ਦਾ ਮੌਕਾ ਮਿਲਿਆ ਮੈਂ ਹੈਰਾਨ ਸਾਂ ਸੁਣ ਕੇ ਵਿਕਸਿਤ ਮੁਲਕ ਦੀ ਉਸ ਥਾਂ ਤੇ ਜਿਵੇਂ ਉਹਨੇ ਦੱਸਿਆ ਕਿ ਇੱਥੇ ਸਰੀਰਕ ਸ਼ੋਸ਼ਣ ਬਹੁਤ ਜ਼ਿਆਦਾ ਹੈ ਉਹਨੇ ਆਪ ਦੱਸਿਆ ਕਿ ਮੈਨੂੰ ਵੀ ਕਈ ਵਾਰ ਆਪਣੇ ਪਤੀ ਹੱਥੋਂ ਮੈਨੂੰ ਨਾ ਸਿਰਫ ਲਾਹਨਤਾਂ ਵੀ ਸੁਣੀਆਂ ਹੋਈਆਂ ਮਾੜੀ ਸ਼ਬਦਾਵਲੀ ਵੀ ਇੱਕ ਅੱਧ ਵਾਰ ਹੱਥ ਵੀ ਚੁੱਕਿਆ ਗਿਆ ਜਦੋਂ ਮੈਂ ਪੁੱਛਿਆ ਤੂੰ ਆਵਾਜ਼ ਕਿਉਂ ਨਹੀਂ ਚੁੱਕੀ ਮੈਂ ਗੱਲ ਕੈਨੇਡਾ ਦੀ ਕਰ ਰਹੀ ਹਾਂ ਤਾਂ ਉਸਨੇ ਅੱਗੋਂ ਦੱਸਿਆ ਕਿ ਇਹ ਸਾਡਾ ਸਮਾਜ ਹੁਣ ਉਸ ਥਾਂ ਦਾ ਵੀ ਜੇ ਸਮਾਜ ਇਹੋ ਕਹਿ ਰਿਹਾ ਕਿ ਮਰਦ ਪ੍ਰਧਾਨ ਹੈ ਜਿੰਨੀ ਵੀ ਔਰਤ ਨੂੰ ਆਜ਼ਾਦੀ ਦੇ ਦਿੱਤੀ ਜਾਵੇ ਅੱਜ ਵੀ ਜੇ ਔਰਤ ਮਰਦ ਤੋਂ ਵੱਖ ਹੋ ਜਾਂਦੀ ਹੈ ਇਸ ਤਰ੍ਹਾਂ ਦੇ ਹਾਲਾਤ ਵਿੱਚ ਤਾਂ ਕਸੂਰ ਜ਼ਿਆਦਾ ਔਰਤ ਦਾ ਹੀ ਕੱਢਿਆ ਜਾਂਦਾ ਸੋ ਇਸ ਸਦਕਾ ਮੈਂ ਹਾਲੇ ਚੁੱਪ ਹਾਂ ਬਹੁਤ ਵੱਡੀ ਡੂੰਘੀ ਗੱਲ ਜੇ ਇਹਦੇ ਵਿੱਚ ਜੇ ਸਮਝਣਾ ਚਾਹੋ ਤਾਂ ਕਿ ਜੇ ਉਸ ਪੱਧਰ ਦੀ ਇੱਕ ਔਰਤ ਜੋ ਮਿਨਿਸਟਰ ਬਣ ਚੁੱਕੀ ਨੂੰ ਵੀ ਲੱਗਦਾ ਕਿ ਇਸ ਤੇ ਚੁੱਪ ਰਹਿਣਾ ਚਾਹੀਦਾ ਇਹਦਾ ਮਤਲਬ ਇਹ ਕਿ ਇੱਕ ਤਰਫਾ ਆਵਾਜ਼ ਨਾ ਚੁੱਕੀਏ
डॉक्टर साहब आप एक कॉल ले लिए, अपने ना एक एक कॉलर एक ले लिए फिर अगे आने। सत श्री अकाल जी डॉक्टर पन्नू, तुसी ऑनर हो, डॉक्टर साहब अपने ना जुड़े हुए ने। जी जस पंजाबी दे दर्शकों का बहुत बहुत धन्यवाद। जी जी सत श्री अकाल साहब। डॉक्टर मैडम होना का भी बहुत धन्यवाद। विशा यही है कि आ कैनेडा दे विच जिहड़े बच्चे पढ़न आ रहे उन्हां दीआं समस्यां बारे है। जी जी मैं भी एजुकेशन फील्ड नाल संबंध रखदा हां। जी डॉक्टर हरशिंदर जी नूं मैं इह पुछणा चाहांगा कि कित्थे एजुकेशन च कमी रह गई। ਸਾਡੇ ਕੋਲ ਇਨਫੋਰਮੇਸ਼ਨ ਟੈਕਨੋਲੋਜੀ, ਇਨਫੋਰਮੇਸ਼ਨ ਸਾਡੇ ਕੋਲ ਵਾਧੂ, ਬੱਚਿਆਂ ਦੇ ਇੱਕ ਕਲਿੱਕ ਸੈਕਿੰਡ 'ਤੇ ਇਨਫੋਰਮੇਸ਼ਨ ਆ ਜਾਂਦੀ ਆ ਜੀ। ਕਿੱਥੇ ਕਮੀਆਂ ਰਹਿ ਗਈਆਂ ਕਿ ਇਹ ਬੱਚੇ ਇੱਕ ਦੂਜੇ ਦੀ ਸਿਚੁਏਸ਼ਨ ਨੂੰ ਨਹੀਂ ਸਮਝ ਸਕੇ, ਕੈਨੇਡਾ ਦੀਆਂ ਮਜਬੂਰੀਆਂ ਇੰਡੀਆ ਵਾਲੇ ਬੱਚੇ ਨਹੀਂ ਸਮਝ ਸਕੇ, ਔਰ ਇੰਡੀਆ ਦੀਆਂ ਇਮੋਸ਼ਨਸ ਕੈਨੇਡਾ ਵਾਲੇ ਬੱਚੇ ਨਹੀਂ ਸਮਝ ਸਕੇ। ਕਿਹੜੇ ਫੀਲਡ 'ਚ ਅਸੀਂ ਕੰਮ ਕਰੀਏ ਕਿ ਇਹੋ ਜਿਹੀਆਂ ਸਮੱਸਿਆਵਾਂ ਦਾ ਹੱਲ ਕੱਢ ਸਕੀਏ? ਜੀ ਜੀ ਬਿਲਕੁਲ, ਬਹੁਤ ਕਮਾਲ ਦਾ ਸਵਾਲ ਹੈ, ਹਰ ਵਾਰ ਕਰਦੇ ਨੇ। ਪਹਿਲੀ ਚੀਜ਼ ਤਾਂ ਸਾਡੀ ਐਜੂਕੇਸ਼ਨ ਪਾਲਿਸੀ ਡਿਫੈਕਟਿਵ ਹੈ। ਅਸੀਂ ਡਾਕਟਰ, ਇੰਜੀਨੀਅਰ, ਬਿਜ਼ਨਸਮੈਨ ਪੈਦਾ ਕਰ ਰਹੇ, ਇਨਸਾਨ ਪੈਦਾ ਕਰਨੇ ਛੱਡ ਦਿੱਤੇ ਨੇ। ਸੋ ਇੱਕ ਤਾਂ ਉਹ ਪੂਰਨ ਰੂਪ ਵਿੱਚ ਫੇਲ ਜੇ ਸਾਡੀ ਪਾਲਿਸੀ, ਜਿੱਥੇ ਅਸੀਂ ਗੁਲਾਮੀ ਜੋ ਗੁਲਾਮ ਮਾਨਸਿਕਤਾ ਨੂੰ ਅਸੀਂ ਉੱਥੇ ਪੈਦਾ ਕਰ ਰਹੇ ਹਾਂ ਕਿ ਸਭ ਅਸੀਂ ਜੀ ਹਜ਼ੂਰੀ ਵਾਲੇ ਅੱਗੋਂ ਚਾਹੀਦੇ ਨੇ, ਜਿਵੇਂ ਉਹ ਸਾਡਾ ਸਿਚੁਏਸ਼ਨ ਬਣ ਚੁੱਕੀ ਹੈ। ਦੂਜੀ ਗਰੀਬੀ ਚੱਬ ਰਹੀ ਹੈ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਇਸ ਵੇਲੇ, ਜਿਹਨੂੰ ਰਾਹ ਹੋਰ ਕੋਈ ਅਸੀਂ ਦਿਖਾ ਹੀ ਨਹੀਂ ਸਕ ਰਹੇ। ਸੋ ਇਹ ਦੋਨੋਂ ਮਿਕਸਚਰ ਨੇ। ਤੇ ਤੀਜਾ, ਜਿਵੇਂ ਮੈਂ ਹੁਣ ਆਪਾਂ ਸ਼ੁਰੂ ਹੀ ਕੀਤੀ ਸੀ ਗੱਲ, ਕਿ ਪਹਿਲਾ ਡਿਫੈਕਟ ਮੈਂ ਤਾਂ ਘਰ ਵਿੱਚ ਮੰਨਦੀ ਹਾਂ ਕਿ ਮਾਪਿਆਂ ਨੇ ਕੀ ਸਿੱਖਿਆ ਦਿੱਤੀ, ਕੀ ਸਮਝਾਇਆ, ਤੇ ਆਪ ਕਿਸ ਤਰੀਕੇ ਦਾ ਐਗਜ਼ਾਮਪਲ ਸੈੱਟ ਕਰ ਸਕੇ। ਯਾਨੀ ਅਸੀਂ ਬੱਚੇ ਨੂੰ ਹੱਲਾ ਸ਼ੇਰੀ ਵਾਇਲੈਂਸ ਵੱਲ ਦਿੱਤੀ, ਧੋਖਾ ਧੜੀ ਵੱਲ ਦਿੱਤੀ, ਜਾਂ ਸਹੀ ਰਾਹ ਦਿਖਾ ਸਕੇ, ਕਾਕਾ ਇਹ ਤੇਰਾ ਰਾਹ ਠੀਕ ਇਸ ਪਾਸੇ ਤੁਰਨਾ, ਉਹ ਅਸੀਂ ਨਹੀਂ ਦਿਖਾ ਸਕੇ। ਫਿਰ ਅੱਗੋਂ ਜੇ ਤੁਰਦੇ ਹਾਂ ਤਾਂ ਸਮਾਜ ਸਾਨੂੰ ਕੀ ਦੇ ਰਿਹਾ ਹੈ? ਦੇਖੋ ਸਾਡੀਆਂ ਸਰਕਾਰਾਂ ਵਿੱਚ ਅਸੀਂ ਵੇਖਦੇ ਹਾਂ ਕਿ ਜਿਹੜਾ ਸੱਚਾ ਬੰਦਾ ਉਹ ਦੱਬ ਦਿੱਤਾ ਜਾਂਦਾ, ਜਾਂ ਜਿਹੜਾ ਆਵਾਜ਼ ਚੁੱਕਦਾ ਹੈ ਜ਼ੁਲਮ ਦੇ ਵਿਰੁੱਧ, ਉਹਦੇ ਖਿਲਾਫ ਹੀ ਸਾਰਾ ਉਹ ਹੱਲਾ ਸ਼ੁਰੂ ਕਰ ਦਿੱਤਾ ਜਾਂਦਾ, ਤੇ ਜਿਹੜਾ ਜੁਰਮ ਕਰਨ ਵਾਲਾ ਬੜੀ ਸਫਾਈ ਨਾਲ ਨਿਕਲ ਜਾਂਦਾ, ਜਿੱਥੇ ਕਿਮਾ ਕਰਿਓ ਮਾੜਾ ਭਾਵੇਂ ਲੱਗੇ, ਪਰ ਜਿੱਥੇ ਜੱਜ ਤੱਕ ਵਿਕਾਊ ਬੈਠੇ ਹੋਣ, ਜੋ ਕਿ ਅਖਬਾਰਾਂ ਦੱਸਦੀਆਂ ਨੇ, ਨਿਆਂ ਕਿੱਥੋਂ ਲੈਣਾ? ਨਾ ਸਿਆਸਤਦਾਨਾਂ ਵੱਲੋਂ, ਨਾ ਬਿਊਰੋਕਰੇਸੀ ਵੱਲੋਂ, ਨਾ ਸਾਨੂੰ ਕਾਨੂੰਨ ਵੱਲੋਂ। ਜੇ ਕਿਸੇ ਥਾਂ ਤੋਂ ਨਿਆਂ ਨਹੀਂ, ਤੇ ਕਾਨੂੰਨ ਦੇ ਘਾੜਿਆਂ ਨੇ ਜੋ ਹਾਲ ਕਰ ਛੱਡਿਆ, ਤੇ ਜਿੱਥੇ ਜੱਜ ਰਿਟਾਇਰ ਹੋਣ ਤੋਂ ਬਾਅਦ ਉਹਨੂੰ ਇੱਕ ਵੱਡੀ ਯਾਨੀ ਪਦਵੀ ਦੇ ਦਿੱਤੀ ਜਾਂਦੀ ਹੈ ਲਾਲਚ ਵਜੋਂ, ਮੈਨੂੰ ਦੱਸੋ ਉੱਥੇ ਕਿਹੜਾ ਨਿਆਂ ਪਾਲਦੇ ਆ, ਕਿਸ ਕੋਲੋਂ ਨਿਆਂ ਪਾਲਦੇ ਆ? ਸੋ ਲੋਕ ਇੱਥੇ ਇੰਨੇ ਕੁ ਅੱਕ ਗਏ ਨੇ ਕਿ ਉਹ ਆਪ ਬਦਲਾ ਲੈਣ ਉੱਤੇ ਉਤਾਰੂ ਹੋਏ ਪਏ ਨੇ, ਤੇ ਉਹ ਬਦਲਾ ਕਿੱਥੋਂ ਲੈਣ? ਸਮਾਜ ਤੋਂ ਨਹੀਂ, ਜਿਹੜਾ ਹੱਥ ਪੱਲੇ ਨੇੜੇ ਆਉਂਦਾ ਜੇ ਉਸੇ ਤੋਂ ਹੀ ਇਹ ਕੰਮ ਇਸੇ ਹੀ ਤਰੀਕੇ ਉਹਨੂੰ ਕੀਤਾ ਜਾਣ ਲੱਗ ਪਿਆ, ਜੋ ਕਿ ਬਹੁਤ ਗਲਤ ਤੇ ਮਾਰੂ ਨੀਤੀ ਹੈ। ਇਸ ਕਰਕੇ ਸਾਰਾ ਉੱਪਰੋਂ ਥੱਲੇ ਤੱਕ ਸਿਸਟਮ ਚੇਂਜ ਹੋਣ ਦੀ ਲੋੜ ਹੈ। ਸਭ ਤੋਂ ਪਹਿਲਾਂ ਐਜੂਕੇਸ਼ਨ ਪਾਲਿਸੀ ਵੱਲ ਧਿਆਨ ਦੇਈਏ, ਜਿਹਨੂੰ ਸਾਨੂੰ ਯਾਨੀ ਸਾਰੀ ਰੀਕੂਪ ਹੀ ਕਰਨੀ ਪੈਣੀ ਹੈ। ਜੀ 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 ਡਾਕਟਰ ਸਾਹਿਬ, ਤੁਸੀਂ ਬਹੁਤ ਸੋਹਣਾ ਕਿਹਾ ਕਿ ਅਸੀਂ ਡਾਕਟਰ ਅਤੇ ਇੰਜੀਨੀਅਰ ਅਤੇ ਸਾਇੰਟਿਸਟ ਪੈਦਾ ਕਰਨ ਨੂੰ ਲੱਗੇ ਹੋਏ ਹਾਂ, ਨਾ ਕਿ ਇਨਸਾਨ। ਬਹੁਤ ਚੰਗੀ ਗੱਲ ਕਹੀ। ਪ੍ਰੋਬਲਮ ਆ ਕਿ ਕਿਤਾਬੀ ਸਿੱਖਿਆ ਅਤੇ ਉਸ ਤੋਂ ਬਾਅਦ ਦੁਨੀਆਦਾਰੀ 'ਚ ਕਿੱਦਾਂ ਨਿਭਣਾ, ਸਾਰੀ ਦੀ ਸਾਰੀ ਸੋਚ ਪਰਿਵਾਰਾਂ ਦੀ ਉਹ ਲੱਗੀ ਕਿ ਆਪਦਾ ਦੇਖੋ ਕਿ ਆਪ ਕਿੱਦਾਂ ਅੱਗੇ ਵਧਣਾ, ਪਰਿਵਾਰਕ ਚਾਹੇ ਜਿਹੜੀਆਂ ਕਦਰਾਂ ਕੀਮਤਾਂ ਪਿੱਛੇ ਰਹਿੰਦੀਆਂ ਤਾਂ ਰਹਿ ਜਾਣ, ਕੋਈ ਗੱਲ ਨਹੀਂ, ਚਾਹੇ ਕੋਈ ਦੂਸਰਾ ਪਰਿਵਾਰ ਉਸ ਚੀਜ਼ ਦੀ ਬਦਨਾਮੀ ਵੀ ਖੱਟ ਰਿਹਾ, ਜਾਂ ਕੋਈ ਹੋਰ ਬੰਦਾ ਬਦਨਾਮੀ ਵੀ ਖੱਟ ਰਿਹਾ, ਜਾਂ ਕੋਈ ਜਾਣ ਤੋਂ ਵੀ ਜਾ ਰਿਹਾ, ਉਹਦਾ ਕੋਈ ਨਹੀਂ, ਤੁਸੀਂ ਆਪ ਸੈੱਟ ਹੋ ਕਿੱਦਾਂ ਵੀ ਹੋ, ਔਰ ਪੈਸਾ ਸਾਰ ਤੋਂ ਵੱਡਾ ਜਿਹੜਾ ਪੀਰ ਮੰਨਿਆ ਜਾ ਰਿਹਾ। ਬਹੁਤ ਸੋਹਣਾ ਕਿਹਾ ਮੈਡਮ। ਇਹ ਡਾਕਟਰ ਓਥੇਲੀਓ ਸਿੰਡਰਮ ਇਸ ਚੀਜ਼ 'ਚ ਬੜਾ ਉਭਰ ਕੇ ਆਇਆ, ਇਹ ਪਹਿਲਾਂ ਦੱਸੋ ਹੈ ਕੀ ਚੀਜ਼ ਅਤੇ ਕਿੱਦਾਂ ਕੰਮ ਕਰਦਾ ਜੀ? ਦੇਖੋ ਇਹ ਸਿੰਡਰੋਮ ਵੀ ਇਸੇ ਤਰ੍ਹਾਂ ਰਿਸ਼ਤਿਆਂ ਦੇ ਵਿਚਲੀ ਫਿੱਕ ਦਰਸਾਉਂਦਾ ਹੈ, ਜਿੱਥੇ ਇੱਕ ਹਸਬੈਂਡ ਜੋ ਕਿ ਆਪ ਨਾ ਉਹ ਸਰੀਰਕ ਸੰਬੰਧ ਬਣਾਉਣ ਯੋਗ ਰਿਹਾ ਹੋਵੇ, ਜਾਂ ਨਸ਼ੇ ਦੇ ਅਧੀਨ ਹੋਵੇ, ਤਾਂ ਉਹ ਇੱਕ ਸ਼ੱਕ ਦੀ ਬਿਮਾਰੀ ਪਾਲ ਲੈਂਦਾ ਹੈ ਕਿ ਮੇਰੀ ਵਾਈਫ ਜ਼ਰੂਰ ਕਿਸੇ ਹੋਰ ਨਾਲ ਰਿਸ਼ਤਾ ਰੱਖ ਰਹੀ ਹੈ। ਸੋ ਇਹ ਸਿਸਟਮ 95% ਮਰਦਾਂ ਵਿੱਚ ਦੇਖਿਆ ਗਿਆ, ਸਿਰਫ 5% ਔਰਤਾਂ ਦੇ ਵਿੱਚ, ਜਿਨ੍ਹਾਂ ਵਿੱਚ ਵਾਇਲੈਂਸ 0.01% ਹੈ ਜਿਹੜੀ ਔਰਤਾਂ ਨੇ ਕੀਤੀ ਹੋਏ। ਤੁਸੀਂ ਸਮਝ ਸਕਦੇ ਹੋ ਬਾਕੀ ਸਾਰੀ ਆਲਮੋਸਟ 100 ਹੀ ਕਹਿ ਲਓ ਕਿ ਪਰਸੈਂਟੇਜ ਵਾਇਲੈਂਸ ਬਾਏ ਦੀ ਮੇਲ ਪਾਰਟਨਰ ਦਿਸਦੀ ਹੈ, ਜਿੱਥੇ ਕਿੰਨਾ ਵੀ ਉਹਦਾ
ਕੋਸ਼ਿਸ਼ ਕਰ ਲਓ ਸਮਝਾਉਣ ਦੀ ਆਂਢੀਆਂ ਗਵਾਂਢੀਆਂ ਵੱਲੋਂ, ਪਰ ਉਹ ਮਾਰ ਕੁਟਾਈ ਕਰਦਾ ਰਹਿੰਦਾ ਹੈ, ਉਹਦੇ ਤੇ ਜ਼ੁਲਮ ਕਰਦਾ ਹੈ, ਉਹਦੇ ਈਵਨ ਅੰਦਰੂਨੀ ਅੰਗਾਂ ਨੂੰ ਸੱਟ ਫੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਕੱਟ ਵੱਢ ਕਰਨ ਦੀ ਕੋਸ਼ਿਸ਼ ਕਰਦਾ ਹੈ, ਈਵਨ ਮਰਡਰ ਤੱਕ ਕਰ ਜਾਂਦਾ ਹੈ। ਕੇਸਿਸ ਆ ਚੁੱਕੇ ਨੇ, ਬਾਹਾਂ ਵੱਢ ਦਿੱਤੀਆਂ ਗਈਆਂ। ਸੋ ਇਹ ਸਾਰੇ ਕੇਸਿਸ ਵਿੱਚ ਅਸਲ ਨਸ਼ਾ ਜਿਸਨੇ ਉਹਨੂੰ ਇਹ ਵਹਿਮ ਪਾ ਦਿੱਤਾ ਤੇ ਆਪ ਸਰੀਰਕ ਦੇ ਉਹਦੀ ਕਮੀ ਹੋਣ ਸਦਕਾ ਉਹ ਇਹ ਸਾਰਾ ਕਿ ਜਿੰਨੀ ਵੀ ਮਰਜ਼ੀ ਵਾਈਫ ਘਰ ਵਿੱਚ ਵੀ ਰਹਿੰਦੀ ਸਾਰੀ ਸੇਵਾ ਕਰਨ ਦੇ ਬਾਵਜੂਦ ਉਹਦੇ ਉੱਤੇ ਇਹ ਸ਼ੱਕ ਦੀ ਬਿਮਾਰੀ ਤਹਿਤ ਜੋ ਇਹਨੂੰ ਯਾਨੀ ਅੱਤ ਦਾ ਜ਼ੁਲਮ ਢਾਉਣਾ ਜਿਸ ਦੇ ਵਿੱਚ ਇਹ ਦੇਖਿਆ ਗਿਆ, ਦੁਨੀਆ ਭਰ ਵਿੱਚ ਇਹ ਕੇਸ ਦਿਸਦੇ ਨੇ। ਪਰ ਹੁਣ ਗੱਲ ਇਹ ਹੈ ਕਿ ਇਹਦੇ ਵਿੱਚ ਔਰਤ ਨੂੰ ਜਸਟੀਫਾਈ ਕਰਨਾ ਪੁੱਠਾ ਕੰਮ ਹੈ। ਦੇਖੋ, ਜਦਕਿ ਨੁਕਸ ਉਸ ਸਮੇਂ ਉਹਦੇ ਹਸਬੈਂਡ ਵਿੱਚ, ਪਰ ਮੈਜੋਰਿਟੀ ਜਿਹੜੀਆਂ ਅਦਾਲਤਾਂ ਨੇ ਉਹਦੇ ਵਿੱਚ ਔਰਤ ਨੂੰ ਆਪਣਾ ਦੇਣਾ ਪੈਂਦਾ ਪੱਖ ਕਿ ਹਾਂ ਮੈਂ ਸੱਚੀ ਹਾਂ, ਪੁੱਠਾ ਕੰਮ ਚੱਲ ਰਿਹਾ। ਪਰ ਸ਼ੁਕਰ ਹੈ ਹੁਣ ਕਿ ਇਹ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਇਹਨੂੰ ਬਕਾਇਦਾ ਨੋਟਿਸ ਵਿੱਚ ਲੈ ਲਿਆ ਗਿਆ, ਤੇ ਇਹਦੇ ਵਿੱਚ ਹੁਣ ਵਿਕਸਿਤ ਮੁਲਕਾਂ ਵਿੱਚ ਤਾਂ ਇਹਦੇ ਵਿੱਚ ਬੜੀ ਸਪਸ਼ਟ ਕਾਰਵਾਈ ਕੀਤੀ ਜਾ ਚੁੱਕੀ ਹੈ। ਉਹਨਾਂ ਨੂੰ ਦੱਸਿਆ ਵੀ ਗਿਆ ਕਿ ਹੁਣ ਇਹਦੇ ਤੇ ਔਰਤ ਨੂੰ ਸਬੂਤ ਦੇਣ ਦੀ ਲੋੜ ਨਹੀਂ, ਜੇ ਸਿੰਡਰੋਮ ਡਿਟੈਕਟ ਹੋ ਜਾਂਦਾ ਤਾਂ ਮੇਲ ਪਾਰਟਨਰ ਇਜ਼ ਐਟ ਫਾਲਟ। ਪਰ ਅਜੇ ਵੀ ਜਿਹੜੇ ਸਾਡੇ ਮੁਲਕ ਨੇ ਵਿਕਾਸਸ਼ੀਲ, ਅਜੇ ਵੀ ਇੱਥੇ ਬਹੁਤ ਭਾਰੀ ਗਿਣਤੀ ਵਿੱਚ ਇਹ ਜਾਰੀ ਹੈ ਤੇ ਨਿਆਂ ਕਿਸੇ ਪਾਸਿਓਂ ਔਰਤ ਨੂੰ ਮਿਲਦਾ ਨਹੀਂ। ਜੀ, ਬਹੁਤ ਸੋਹਣਾ ਤੁਸੀਂ ਕਿਹਾ ਡਾਕਟਰ ਸਾਹਿਬ, ਅਤੇ ਮੈਂ ਦਰਸ਼ਕਾਂ ਨੂੰ ਬੜੀ ਚੰਗੀ ਤਰ੍ਹਾਂ ਕਲੀਅਰ ਕਰਦਾ ਕਿ ਅਸੀਂ ਕਿਸੇ ਇੱਕ ਪਰਿਵਾਰ ਨੂੰ ਕਿਸੇ ਉਹ ਜੋ ਵੀ ਘਟਨਾ ਕੈਨੇਡਾ 'ਚ ਵਾਪਰੀ ਹੈ ਅਸੀਂ ਮੁੰਡੇ ਜਾਂ ਕੁੜੀ ਨੂੰ ਕੁਛ ਨਹੀਂ ਕਹਿ ਰਹੇ, ਪਰ ਜੋ ਹੋਇਆ ਮੰਦਭਾਗਾ ਹੋਇਆ, ਔਰ ਨਾ ਹੀ ਸਾਰੇ ਮੁੰਡੇ ਮਾੜੇ ਆ ਨਾ ਹੀ ਸੋਈ ਕੁੜੀਆਂ ਮਾੜੀਆਂ ਨੇ, ਹਰੇਕ ਕੋਈ ਆਪਦੇ ਵੱਲੋਂ ਬੈਸਟ ਕਰਦਾ, ਪਰ ਕਿਤੇ ਕਿਤੇ ਛੁੱਟਪੁੱਟ ਘਟਨਾਵਾਂ ਜਿਹੜੀਆਂ ਹੋ ਜਾਂਦੀਆਂ ਨੇ ਪੂਰੀ ਕਮਿਊਨਿਟੀ ਨੂੰ ਕਲੰਕ ਦੇ ਕਗਾਰ 'ਤੇ ਖੜ੍ਹਾ ਕਰ ਦਿੰਦੀਆਂ ਨੇ। ਮੈਡਮ, ਇੱਕ ਚੀਜ਼ ਇੱਕ ਹੋਰ ਦੇਖੀ ਹੈ ਕਿ ਫੀਮੇਲ ਜੈਨੀਟਲ ਮਲਟੀਲਾਈਜੇਸ਼ਨ, ਇਹ ਕੀ ਚੀਜ਼ ਹੈ ਜੀ? ਫੀਮੇਲ ਜੈਨੀਟਲ ਮਲਟੀਲੇਸ਼ਨ, ਜੈਨੀਟਲ ਮਿਊਟੀਲੇਸ਼ਨ ਜੀ, ਬਿਲਕੁਲ। ਔਰਤ ਦੇ ਅੰਗਾਂ ਦੀ ਕੱਟ ਵੱਢ ਜੋ ਕਰ ਰਹੇ ਨੇ ਇਸ ਵੇਲੇ, ਉਹਦੇ ਵਿੱਚ ਬੜੀ ਵੱਡੀ ਪੱਧਰ ਤੇ ਜੇ ਤੁਸੀਂ ਦੇਖਿਆ ਹੋਏਗਾ ਆਨਲਾਈਨ ਪਟੀਸ਼ਨ ਸ਼ੁਰੂ ਹੋਈ ਸੀ ਜਿੱਥੋਂ ਇਹ ਰੌਲਾ ਸ਼ੁਰੂ ਹੋਇਆ, ਕਿਉਂਕਿ ਅਫਗਾਨਿਸਤਾਨ ਵਿੱਚ ਇਹ ਅਨੇਕ ਘਟਨਾਵਾਂ ਹੁੰਦੀਆਂ ਸਨ, ਪਰ ਫਿਰ ਇੱਕ ਬੋਹਰਾ ਜਾਤ ਵਿੱਚ ਜੋ ਸੰਬੰਧਿਤ ਸਨ ਉਹਦੇ ਨਾਲ, ਜਿਸ ਦਾ ਕਿ ਔਰਤ ਨੂੰ ਖਤਨਾ, ਔਰਤ ਦਾ ਖਤਨਾ ਤੱਕ ਨਾਮ ਦੇ ਕੇ ਵੱਡੀ ਪੱਧਰ ਤੇ ਇਹਦੇ ਬਾਰੇ ਦੁਨੀਆ ਭਰ ਵਿੱਚ ਆਵਾਜ਼ ਚੁੱਕੀ ਗਈ, ਜੋ ਕਿ ਯੂਨਾਈਟਿਡ ਨੇਸ਼ਨਸ ਨੇ ਫਿਰ ਇਹਨੂੰ ਇੱਕ ਇਸ਼ੂ ਚੱਕਿਆ ਕਿ ਇਹ ਬਹੁਤ ਸਖ਼ਤ ਮਨੁੱਖੀ ਅਧਿਕਾਰਾਂ ਦਾ ਘਾਣ ਹੈ ਕਿ ਔਰਤ ਨਾਲ ਇੰਨਾ ਜ਼ੁਲਮ ਹੋਣਾ, ਜਿੱਥੇ 6-7 ਸਾਲ ਦੀ ਬੱਚੀ ਦਾ ਖਤਨਾ ਕਰਨ ਦੇ ਨਾਮ ਹੇਠ। ਤੁਸੀਂ ਹੈਰਾਨ ਹੋਵੋਗੇ ਕਿ ਜਿਹੜੇ ਕੇਸਿਸ ਜਿਹੜੇ ਉਜਾਗਰ ਹੋਏ ਸੀ, ਜੋ ਮਸੂਮਾ ਰਣਾਲਵੀ ਔਰਤ ਸੀ ਸਾਡੀ ਜਿਹਨੇ ਇਹ ਆਵਾਜ਼ ਸਭ ਤੋਂ ਪਹਿਲਾਂ ਚੱਕੀ ਮੁੰਬਈ ਦੇ ਵਿੱਚ, ਜਿਸਨੇ ਇਹਨੂੰ ਰੋਕ ਲਾਈ ਤੇ ਵੱਡੀ ਪੱਧਰ ਤੇ ਉਹਦੇ ਸਮਾਜ ਹੀ ਖਿਲਾਫ਼ ਹੋ ਗਿਆ ਕਿ ਨਹੀਂ ਇਹ ਜ਼ਰੂਰੀ ਹੈ ਔਰਤ ਨਾਲ ਇਹ ਕਰਨਾ, 6-7 ਸਾਲ ਦੀ ਬੱਚੀ ਦਾ ਅੰਦਰੂਨੀ ਅੱਗ ਵੱਢ ਕੇ ਤੇ ਕਿਵੇਂ ਉਹ ਯਾਨੀ ਵਾਇਰਿੰਗ ਕਰਕੇ ਤੇ ਉਹਨੂੰ ਕਿਸ ਤਰੀਕੇ ਅੱਤ ਦੇ ਜ਼ੁਲਮ ਸਹਿਣ ਤੇ ਮਜਬੂਰ ਕੀਤਾ ਗਿਆ, ਜਿਸ 'ਚ ਬੇਟੀਆਂ ਬਲੀਡਿੰਗ ਐਕਸੈਸਿਵ ਹੋ ਜਾਣ ਕਾਰਨ ਮੌਤ ਦੇ ਮੂੰਹ ਤੱਕ ਵੀ ਗਈਆਂ। ਉਹਨਾਂ ਦੇ ਬਹੁਤ ਸਾਰੇ ਕੇਸਿਸ ਵਿੱਚ ਬਾਅਦ ਵਿੱਚ ਪਲਾਸਟਿਕ ਸਰਜਰੀਆਂ ਵੀ ਹੋਈਆਂ, ਯਾਨੀ ਹਮੇਸ਼ਾ ਲਈ ਉਹ ਰੋਗੀ ਬਣ ਗਈਆਂ, ਕਈਆਂ ਨੂੰ ਰੀਕਰੈਂਟ ਯੂਰਨਰੀ ਇਨਫੈਕਸ਼ਨ ਹੋਣੀਆਂ। ਇੰਨਾ ਜ਼ੁਲਮ ਸੀ ਕਿ UN ਦੇ ਵਿੱਚ ਸਪੈਸ਼ਲ ਡੇ ਫਿਕਸ ਕਰ ਦਿੱਤਾ ਗਿਆ ਕਿ ਇੰਨਾ ਜ਼ੁਲਮ ਠੀਕ ਨਹੀਂ ਹੈ, ਬਸ ਕਰੋ। ਉਹਦੇ ਬਾਵਜੂਦ ਆਰਿਫਾ ਜੌਹਰੀ ਨੇ ਮੁੰਬਈ ਦੇ ਵਿੱਚ ਭਿੰਡੀ ਬਾਜ਼ਾਰ ਇੱਕ ਜਗ੍ਹਾ ਹੈ ਜਿੱਥੇ ਇਹ ਸ਼ੁਰੂ ਕੀਤਾ ਇਹਦੇ ਖਿਲਾਫ ਜਹਾਦ ਛੇੜਨਾ ਕਿ ਭਈ ਜੇ ਮੀ ਟੂ ਦੀ ਆਵਾਜ਼ ਚੁੱਕ ਰਹੇ ਹੋ ਜਿੱਥੇ ਕਿ ਸਰੀਰਕ ਸ਼ੋਸ਼ਣ ਹੋ ਰਿਹਾ ਬੇਟੀਆਂ ਦਾ, ਉੱਥੇ ਇਹ ਵੀ ਦੇਖੋ ਕਿ ਜਿਹੜੀਆਂ ਇਹ ਨਿੱਕੀਆਂ ਬਾਲੜੀਆਂ 6-7 ਜਾਂ 8 ਸਾਲ ਦੀਆਂ ਨਾਲ ਇਹ ਜ਼ੁਲਮ ਹੋ ਰਿਹਾ, ਇਹਨਾਂ ਨੂੰ ਸਰੀਰਕ ਤਾਂ ਹਨ ਮਾਨਸਿਕ ਰੋਗੀ ਵੀ ਬਣ ਰਹੀਆਂ ਨੇ। ਤੇ ਮੈਂ ਦੱਸ ਦਿਆਂ ਬਹੁਤ ਵੱਡੀ ਗਿਣਤੀ ਇਹ ਬੇਟੀਆਂ ਇਸ ਵੇਲੇ ਇੰਗਲੈਂਡ ਵਿੱਚ ਨੇ, ਕੁਝ ਡਾਕਟਰੀ ਪ੍ਰੋਸੀਡ ਕਰ ਰਹੀਆਂ ਨੇ, ਕੁਝ ਬਿਜ਼ਨਸ ਤੇ ਕੋਰਸਿਸ ਕਰ ਰਹੀਆਂ ਨੇ, ਅਮਰੀਕਾ 'ਚ ਵੀ ਨੇ, ਕੈਨੇਡਾ ਵਿੱਚ ਵੀ ਨੇ, ਹਰ ਪਾਸਿਓਂ ਆਵਾਜ਼ ਉੱਚੀ ਹੈ ਇਹਨਾਂ ਔਰਤਾਂ ਵੱਲੋਂ ਵੀ ਤੇ ਉਹਨਾਂ ਦੀਆਂ ਮਾਵਾਂ ਵੱਲੋਂ ਵੀ। ਇਹ ਬੇਟੀਆਂ ਦਾ ਜੋ ਬੁਰਾ ਹਾਲ ਕੀਤਾ ਗਿਆ ਸੀ ਛੋਟੇ ਹੋਣ ਤੋਂ, ਉਹਨਾਂ ਨੇ ਆਵਾਜ਼ ਚੁੱਕੀ ਹੈ ਕਿ ਅਸੀਂ ਅੱਗੋਂ ਬੇਟੀਆਂ ਨਾਲ ਇਹ ਨਹੀਂ ਹੋਣ ਦੇਣਾ। ਤੇ ਹੈਰਾਨੀ ਦੀ ਗੱਲ ਹੈ ਕਿ ਬੋਹਰਾ ਜਾਤੀ ਨਾਲ ਸੰਬੰਧਿਤ ਅੱਜ ਵੀ ਲੋਕ ਇਹਨੂੰ ਕਹਿੰਦੇ ਨੇ ਕਰਨਾ ਚਾਹੀਦਾ, ਬਜਾਏ ਕਿ ਇਹਦੇ ਖਿਲਾਫ਼ ਆਵਾਜ਼ ਚੁੱਕਣ ਦੇ ਸਗੋਂ ਇਹਦੇ ਹੱਕ ਵਿੱਚ ਖੜੇ ਨੇ। ਮੈਂ ਬੇਨਤੀ ਕਰਦੀ ਹਾਂ ਤੁਹਾਡੇ ਪ੍ਰੋਗਰਾਮ ਰਾਹੀਂ, ਕਿਉਂਕਿ ਬਹੁਤ ਜ਼ਿਆਦਾ ਸੂਝਵਾਨ ਲੋਕ ਨੇ,
ਕਿ ਅਸੀਂ ਇਹਦੇ ਵਿਰੁੱਧ ਆਵਾਜ਼ ਚੁੱਕੀ ਹੈ ਕਿ ਦਿਸ ਇਜ਼ ਕ੍ਰਾਈਮ ਅਗੇਂਸਟ ਹਿਊਮੈਨਿਟੀ। ਸਪਸ਼ਟ ਕਰੋ, ਇੰਨਾ ਜ਼ੁਲਮ ਨਾ ਕਰੋ, ਕਿਉਂਕਿ ਅੱਜ ਦੀ ਨਹੀਂ 500 ਸਾਲਾਂ ਤੋਂ ਪ੍ਰਥਾ ਚੱਲਦੀ ਆ ਰਹੀ ਹੈ ਜਿਹਦੇ ਤੇ ਹਰ ਹਾਲ ਵਿੱਚ ਹੁਣ ਰੋਕ ਲੱਗਣੀ ਚਾਹੀਦੀ ਹੈ। ਉਹ ਵੀ ਉਸ ਧਰਤੀ ਤੇ ਜਿੱਥੇ ਆਪਣੇ ਡਾਕਟਰ ਸਾਹਿਬ ਪੂਰੀ ਮਾਨਵਤਾ ਨੂੰ ਗੁਰੂ ਸਾਹਿਬ ਕਹਿ ਗਏ ਕਿ ਸੋ ਕਿਉਂ ਮੰਦਾ ਆਖਿਆ ਜਿਤ ਜੰਮੇ ਰਾਜਾਨ। ਆਪਣੇ ਨਾਲ ਕਾਲਰ ਅਟਵਾਲ ਸਾਹਿਬ ਜੁੜ ਗਏ, ਉਹਨਾਂ ਦੇ ਕੁਸ਼ਚਨ ਲੈ ਕੇ ਬ੍ਰੇਕ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਅਖੀਰਲਾ ਸੈਗਮੈਂਟ ਫਿਨਿਸ਼ ਕਰਾਂਗੇ। ਜੀ ਅਟਵਾਲ ਸਾਹਿਬ, ਤੁਸੀਂ ਓਨਰ ਹੋ, ਡਾਕਟਰ ਸਾਹਿਬ ਆਪਣੇ ਨਾਲ ਜੁੜੇ ਹੋਏ। ਹਾਂਜੀ ਗੁਰਲਾਲ ਭਾਜੀ, ਸਤਿ ਸ਼੍ਰੀ ਅਕਾਲ ਤੇ ਡਾਕਟਰ ਸਾਹਿਬ, ਆਲਵੇਸ ਗ੍ਰੇਟਫੁਲ ਕਿ ਤੁਸੀਂ ਇਦਾਂ ਦੇ ਟੌਪਿਕਸ ਤੇ ਸਾਨੂੰ ਜਾਣਕਾਰੀ ਦਿੰਦੇ ਆ। ਸੋ ਡਾਕਟਰ ਸਾਹਿਬ, ਜਿਹੜੀ ਸੁਸਾਈਡ ਆ ਜਾਂ ਆਤਮ ਹੱਤਿਆ ਦੀ ਗੱਲ ਜੇ ਆਪਾਂ ਪੰਜਾਬ ਦੇ ਵਿੱਚ ਕਰਦੇ ਹਾਂ, 3500 ਸੁਸਾਈਡਸ ਪਿਛਲੇ 10 ਸਾਲਾਂ ਦੇ ਵਿੱਚ ਹੋ ਗਈਆਂ ਇਹਦੇ। ਸੋ ਇਹਦੀ ਜੇ ਆਪਾਂ ਐਂਗਜ਼ਾਇਟੀ, ਡਿਪਰੈਸ਼ਨ ਇਦਾਂ ਦੇ ਕਾਰਨ ਆਪਾਂ ਗਿਣ ਸਕਦੇ ਹਾਂ ਜੀ। ਤੇ ਡਾਕਟਰ ਸਾਹਿਬ, ਤੁਸੀਂ ਕੀ ਸੇਧ ਜਾਂ ਕੀ ਗਾਈਡੈਂਸ ਦੇਣਾ ਚਾਹੋਗੇ ਕਿ ਇੱਕ ਬੱਚੇ ਜਾਂ ਉਹਨਾਂ ਦੇ ਪੇਰੈਂਟਸ ਜਾਂ ਸੁਸਾਇਟੀ ਉਹ ਕਿਸ ਤਰੀਕੇ ਨਾਲ ਕਿਸੇ ਇਦਾਂ ਦੇ ਇੰਸੀਡੈਂਟ ਜਿਹੜੇ ਆ ਉਹਨਾਂ ਦੇ ਸਿਮਟਮਸ ਨੂੰ ਜੱਜ ਕਰ ਸਕਦੇ ਆ ਤੇ ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੈਲਪਫੁਲ ਹੋ ਸਕਦੇ ਆ ਜੀ? ਕਿਉਂਕਿ ਹੈ ਤਾਂ ਇੱਕ ਬਿਮਾਰੀ ਆ ਜੀ, ਇਹਨੂੰ ਬਿਮਾਰੀ ਦੇ ਤੌਰ ਤੇ ਆਪਾਂ ਲੈ ਕੇ ਕਿਸ ਹਿਸਾਬ ਦੇ ਨਾਲ ਸੁਸਾਇਟੀ ਉਹਨੂੰ ਟ੍ਰੀਟ ਕਰ ਸਕਦੀ ਆ ਜੀ? ਜੀ ਧੰਨਵਾਦ ਜੀ। ਧੰਨਵਾਦ ਅਟਵਾਲ ਸਾਹਿਬ ਜੀ। ਮੈਡਮ, ਆਪਾਂ ਨਾ ਇੱਕ ਛੋਟੀ ਜਿਹੀ ਬ੍ਰੇਕ ਲੈਣੇ, ਉਸ ਤੋਂ ਬਾਅਦ ਤੁਸੀਂ ਇਹਨਾਂ ਦਾ ਜਵਾਬ ਜ਼ਰੂਰ ਦਿਓ। ਦਰਸ਼ਕੋ, ਸਾਡੇ ਨਾਲ ਬਣੇ ਹੋਏ ਨੇ ਮਾਨਯੋਗ ਡਾਕਟਰ ਹਰਸ਼ਿੰਦਰ ਕੌਰ। ਬਹੁਤ ਸੋਹਣਾ ਪ੍ਰੋਗਰਾਮ ਚੱਲ ਰਿਹਾ ਹੈ। ਜੋ ਵੀ ਮੰਦਭਾਗੀ ਘਟਨਾ ਕੈਨੇਡਾ 'ਚ ਵਾਪਰੀ ਆ ਉਹਦਾ ਕੀ ਕਾਰਨ ਹੈ ਅਤੇ ਕੀ ਸੋਲਿਊਸ਼ਨ ਨੇ, ਆਪਾਂ ਰੁਕਣਾ ਪੈ ਰਿਹਾ। ਇੱਕ ਛੋਟੀ ਜਿਹੀ ਬ੍ਰੇਕ ਲਈ ਇੱਦਾਂ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫਿਰ ਪ੍ਰੋਗਰਾਮ ਓਪਨ ਪਲੇਟਫਾਰਮ ਜਸ ਪੰਜਾਬੀ ਦੇ ਮੰਚ ਤੋਂ। ਆਪਣੇ ਨਾਮ ਬਣੇ ਹੋਏ ਨੇ ਮਾਣਯੋਗ ਡਾਕਟਰ ਹਰਸ਼ਿੰਦਰ ਕੌਰ ਜੀ। ਡਾਕਟਰ ਸਾਹਿਬ, ਅਟਵਾਲ ਸਾਹਿਬ ਨੇ ਬਹੁਤ ਸੋਹਣਾ ਕੁਐਸਚਨ ਕੀਤਾ ਸੀ, ਤੁਸੀਂ ਉਹਦਾ ਆਂਸਰ ਦਿਓ, ਉਸ ਤੋਂ ਬਾਅਦ ਆਪਣੇ ਨਾਲ ਕਾਲਰ ਹੋਰ ਜੁੜ ਗਏ, ਫਿਰ ਆਪਾਂ ਅਖੀਰਲੇ ਸੈਗਮੈਂਟ ਵੱਲ ਵਧਾਂਗੇ। ਹਾਂਜੀ ਬਿਲਕੁਲ, ਮੈਂ ਬੜੀ ਹੈਰਾਨ ਹਾਂ ਕਿ ਤੁਸੀਂ ਉੱਥੇ ਬੈਠੇ ਕਿੰਨਾ ਤੁਹਾਡਾ ਲਈ ਮਨ ਵਿੱਚ ਪੀੜ ਹੈ ਇੱਥੇ ਪੰਜਾਬ ਦੇ ਵਾਸਤੇ। ਬਿਲਕੁਲ ਸਹੀ ਹੈ, ਇੱਕ ਬਹੁਤ ਵੱਡਾ ਮੁੱਦਾ ਹੈ ਜਿਹੜਾ ਸ਼ਾਇਦ ਕਦੇ ਵੀ ਕਿਸੇ ਵੀ ਪਾਰਟੀ ਨੇ ਕਦੇ ਚੁੱਕਿਆ ਨਹੀਂ, ਕਿਉਂਕਿ ਇਹ ਮੁੱਦਾ ਸਾਡੇ ਨੌਜਵਾਨਾਂ ਨਾਲ ਸੰਬੰਧਿਤ ਹੈ ਤੇ ਖਾਸ ਕਰ ਸੁਈਸਾਈਡ ਤੱਕ ਕਰ ਜਾਣਾ ਬਹੁਤ ਮਾੜੀ ਗੱਲ ਹੈ। ਜਿਵੇਂ ਆਪਾਂ ਪ੍ਰੋਗਰਾਮ ਵੀ ਸ਼ੁਰੂ 'ਚ ਵੀ ਕਿਹਾ, ਕਿਸੇ ਦੀ ਵੀ ਹੋਵੇ ਮੌਤ ਮਾੜੀ ਗੱਲ ਹੈ। ਹੁਣ ਇਹਦੇ ਵਿੱਚ ਅਸਲ ਨੁਕਤਾ ਵੇਖੋ ਕਿੱਥੇ ਅਸੀਂ ਮਾਰ ਖਾਧੀ ਹੈ। ਅਸੀਂ ਆਪਣੇ ਬੱਚੇ ਨੂੰ ਸਿਰਫ ਜਿੱਤਣਾ ਸਿਖਾਉਂਦੇ ਹਾਂ, ਫਾਈਟ ਟੂ ਫਸਟ ਹੀ ਆਉਣਾ। ਮਾਂ ਵੀ ਕੁੱਟਦੀ ਹੈ, ਪਿਓ ਵੀ ਕੁੱਟਦਾ, ਟੀਚਰਾਂ ਨਾਲ ਵੀ ਜਾ ਕੇ ਲੜਦੇ ਨੇ ਬਈ ਇਹਦੇ 0.2% ਨੰਬਰ ਘੱਟ ਕਿਉਂ ਆ ਗਏ ਜੀ। ਯਾਨੀ ਅਸੀਂ ਬੱਚੇ ਨੂੰ ਇੱਕ ਰੇਸ ਦਾ ਘੋੜਾ ਬਣਾ ਛੱਡਿਆ ਕਿ ਤੂੰ ਜਿੱਤਣਾ ਹੀ ਜਿੱਤਣਾ ਹੈ, ਹਾਰ ਨੂੰ ਜਰਨਾ ਸਿਖਾਇਆ ਨਹੀਂ। ਕੀ ਫਰਕ ਪੈਂਦਾ ਹੈ ਪੁੱਤਰਾ, ਜੇ 4 ਨੰਬਰ ਘੱਟ ਵੀ ਆ ਗਏ ਜਾਂ 12ਵੇਂ ਨੰਬਰ ਤੇ ਵੀ ਆ ਗਿਆ, ਕੋਈ ਗੱਲ ਨਹੀਂ। ਇਹ ਚੀਜ਼ ਅਸੀਂ ਕਦੇ ਨਹੀਂ ਸਿਖਾਇਆ, ਸਿਰਫ ਫਸਟ ਫਸਟ ਤੇ ਫਸਟ ਦੇ ਚੱਕਰ ਵਿੱਚ ਬੱਚੇ ਨੇ ਜੇ ਨਹੀਂ ਵੀ ਕਰਨੀ ਮੈਡੀਕਲ ਤਾਂ ਉਹਨੂੰ ਧੱਕੇ ਨਾਲ ਪਾਇਆ ਜਾਂਦਾ ਹੈ ਜੀ। ਨਤੀਜੇ ਵਿੱਚ ਉਹ ਫੇਲੀਅਰ ਨੂੰ ਕਿਸ ਤਰੀਕੇ ਐਡਜਸਟ ਕਰਨਾ ਲਾਈਫ 'ਚ ਕਦੇ ਵੀ ਨਹੀਂ ਸਿੱਖ ਸਕਦਾ। ਕਿਸੇ ਵੀ ਮੌਕੇ, ਭਾਵੇਂ ਪੜ੍ਹਾਈ ਵਿੱਚ ਹੋਏ, ਨੌਕਰੀ ਵਿੱਚ ਹੋਏ, ਐਡਜਸਟਮੈਂਟ ਵਿੱਚ ਹੋਏ, ਫੈਮਿਲੀ ਵਿੱਚ ਹੋਏ, ਹਰ ਥਾਂ ਤੇ ਇਹ ਹਾਰ ਦਾ ਸਾਹਮਣਾ ਨਾ ਕਰਨ ਵਾਲੇ ਵੱਲੋਂ ਤੇ ਸਮਾਜ ਦੇ ਵਿੱਚੋਂ ਹਾਸੇ ਦਾ ਸ਼ਿਕਾਰ ਬਣ ਜਾਵਾਂਗਾ। ਜੋ ਕਿ ਇਸ ਕੇਸ ਵਿੱਚ ਵੀ ਹੋਇਆ ਕਿ ਮੈਨੂੰ ਲੋਕਾਂ ਦੇ ਤਾਨੇ ਨਾ ਸੁਣਨੇ ਪੈਣ ਤੇ ਮੈਂ ਹੁਣ ਮਾਰੀ ਜਾਣਾ, ਬਜਾਏ ਦੇ ਕਿ ਅਸੀਂ ਉਸ ਸਿਚੁਏਸ਼ਨ ਨੂੰ ਜੂਝਣਾ ਸਿੱਖੀਏ, ਉਹਨੂੰ ਡੀਲ ਕਰੀਏ। ਸਟ੍ਰੈਸ ਸਾਨੂੰ ਹੈਂਡਲ ਕਰਨਾ ਆਉਂਦਾ ਨਹੀਂ ਸੀ, ਬੱਚਿਆਂ ਨੂੰ ਸਿਖਾਇਆ ਨਹੀਂ। ਦੂਜੀ ਵੱਡੀ ਗੱਲ, ਡਾਇਗਨੋਜ਼ ਨਹੀਂ ਕਰਦੇ। ਸਾਨੂੰ ਇੰਝ ਹੀ ਲੱਗਦਾ ਵੀ ਜੇ ਕਿਸੇ ਨੂੰ ਚਿੰਤਾ ਜਾਂ ਸਟ੍ਰੈਸ ਉਹ ਛੱਡ ਪਰਾਂ, ਯਾਰ ਇਹਦੇ 'ਚ ਕੀ ਪਿਆ, ਇੱਦਾਂ ਦੀ ਗੱਲ ਕਰਕੇ ਟਾਲ ਦਿੰਦੇ ਹਾਂ। ਸੀਰੀਅਸਲੀ ਉਹਨੂੰ ਇੱਕ ਬਿਮਾਰੀ ਵਾਂਗ ਨਹੀਂ ਲੈਂਦੇ। ਸੋ ਇਸੇ ਕਾਰਨ ਸਾਡਾ ਇਹ ਜਦੋਂ ਵੀ ਕੋਈ ਡਾਇਗਨੋਜ਼ ਕਰਦਾ ਸੀ ਕਹਿੰਦੇ ਤਾਂ ਪਾਗਲਪਨ ਦੀ ਬਿਮਾਰੀ ਹੈ, ਜੋ ਕਿ ਨਹੀਂ ਹੈ। ਸੋ ਇਹ ਸਮਾਜਿਕ ਜਿਹੜੀ ਸ਼ਰਮ ਸਾਨੂੰ ਖਾਈ ਜਾਂਦੀ ਹੈ ਕਿ ਅਸੀਂ ਆਪਣੇ ਵੱਲ ਦੇਖੀਏ ਨਾ ਕਿ ਸਮਾਜ ਵੱਲ, ਆਪਣੀ ਟੈਨ ਦੀ ਕਲਾ ਜਾਂ ਆਪਣੀ ਚਿੰਤਾ ਨੂੰ ਜੇ ਅਸੀਂ ਟ੍ਰੀਟਮੈਂਟ ਵੀ ਕਰਾ ਲਈਏ ਤਾਂ ਅਸੀਂ ਠੀਕ ਹੋ ਸਕਦੇ ਹਾਂ। ਸੋ ਪਹਿਲਾਂ ਡਾਇਗਨੋਜ਼ ਕਰਨਾ ਜ਼ਰੂਰੀ ਹੁੰਦਾ। ਸੋ ਬੜੀ ਸਪਸ਼ਟ ਜੀ ਚੀਜ਼ ਹੈ, ਬੱਚੇ ਦੇ ਕਮਰੇ ਵਿੱਚ ਇੱਕ ਤਖ਼ਤੀ ਲਾ ਦਿੱਤੀ ਜਾਵੇ, ਇਹ ਸਮਾਂ ਲੰਘ ਜਾਏਗਾ। ਕਿੰਨੀ ਸਹਿਜ ਹੋ ਸਕਦਾ ਹੈ ਮਿੰਟ ਦੇ ਵਿੱਚ, ਕਿ ਜੇ ਵਧੀਆ ਕੰਮ ਹੈ ਤਾਂ ਵੀ ਉਹਨੂੰ ਪਤਾ ਹੈ ਸਮਾਂ ਲੰਘ ਜਾਣਾ, ਮੈਂ ਸਹਿਜ ਹੋਵਾਂ, ਤੇ ਜੇ ਮਾੜਾ ਸਮਾਂ ਫਿਰ ਵੀ ਟੱਪ ਜਾਏਗਾ, ਮੈਂ ਸਹਿਜ ਹੋਣਾ। ਤਾਂ ਇਹ ਬੱਚੇ ਖੁਦਕੁਸ਼ੀ ਨਹੀਂ ਕਰਨਗੇ। ਸੋ ਸਾਨੂੰ ਇਹਨਾਂ ਨੂੰ ਸਿਖਾਉਣਾ ਪਏਗਾ ਕਿਵੇਂ ਜ਼ਿੰਦਗੀ ਜੀਵੀ ਦੀ ਹੈ, ਹਾਰ ਦਾ ਸਾਹਮਣਾ ਕਰਨਾ ਆਉਣਾ ਚਾਹੀਦਾ। ਗੱਲ ਐਡਜਸਟਮੈਂਟ ਤੇ ਫਿਰ ਆ ਜਾਂਦੀ। ਬਹੁਤ ਸੋਹਣਾ ਤੁਸੀਂ ਕਿਹਾ ਕਿ ਹਾਰ ਨੂੰ ਵੀ ਐਡਜਸਟ ਕਰਨਾ ਸਿੱਖੋ, ਕਿਉਂਕਿ ਵਕਤ ਫਿਰ ਆ ਜਾਂਦਾ, ਤੁਸੀਂ ਫਿਰ ਤਕੜੇ ਹੋ ਕੇ ਅੱਗੇ ਵਧੋ। ਆਪਣੇ ਨਾਲ ਡਾਕਟਰ ਬਾਜਵਾ ਜੁੜ ਗਏ, ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਗਰਾਮ ਕਰਦੇ ਹਾਂ ਜੀ। ਡਾਕਟਰ ਬਾਜਵਾ, ਬਹੁਤ ਬਹੁਤ ਸਵਾਗਤ ਜੀ, ਡਾਕਟਰ ਸਾਹਿਬ ਆਪਣੇ ਨਾਲ ਜੁੜੇ ਹੋਏ ਹਾਂ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਗੁਰਲਾਲ ਜੀ। ਸਤਿ ਸ਼੍ਰੀ ਅਕਾਲ ਬਾਜਵਾ ਸਰ, ਔਰ ਸਤਿ ਸ਼੍ਰੀ ਅਕਾਲ ਡਾਕਟਰ
ਹਰਸ਼ਿੰਦਰ ਕੌਰ ਜੀ ਨੂੰ ਹੈ। ਹਾਂ ਮੈਂ ਸੁਣ ਰਿਹਾ ਸੀ ਸਾਰਾ ਇਹ ਥੋੜਾ ਟੀਵੀ ਤੇ ਵੀ ਖਬਰ ਸੁਣੀ ਹੈ ਜੋ ਡਾਕਟਰ ਸਾਹਿਬ ਦੱਸ ਰਹੇ ਹੈ ਸਾਈਕੋਲੋਜੀਕਲ ਪੁਆਇੰਟ ਆਫ ਵਿਊ ਸਾਡੀ ਐਜੂਕੇਸ਼ਨ ਠੀਕ ਨਹੀਂ ਅਸੀਂ ਬੱਚਿਆਂ ਤੇ ਅਟੈਂਸ਼ਨ ਪੂਰੀ ਨਹੀਂ ਦਿੰਦੇ ਜਾਂ ਅਸੀਂ ਉਹਨਾਂ ਨੂੰ ਗਲਤ ਮਲਤ ਕੰਮ ਕਰਨ ਨੂੰ ਵੀ ਉਕਸਾ ਦਿੰਦੇ ਹਾਂ ਬਈ ਚਲੋ ਕਰੋ ਚਲੋ ਇਹ ਤੇ ਇੱਕ ਪਾਸਾ ਰਹਿ ਗਿਆ ਪਰ ਇਹ ਠੀਕ ਹੈ ਕਿ ਉਹ ਜਿਹੜੀ ਮੀ ਟੂ ਮੂਵਮੈਂਟ ਵੀ ਹੈ ਉਹਦੇ ਵਿੱਚ ਵੀ ਔਰਤਾਂ ਦੇ ਅਗੇਂਸਟ ਕਾਫੀ ਤਸ਼ੱਦਤ ਹੁੰਦੀ ਹੈ ਪਰ ਮੈਂ ਇਸ ਪਰਟੀਕੁਲਰ ਕੇਸ ਤੇ ਆਉਣਾ ਜੀ ਮੈਂ ਇਹਨੂੰ ਸਾਰੀ ਗੱਲ ਨੂੰ ਸਮਝਦਾ ਪਰ ਮੈਂ ਇਹਨੂੰ ਇਹ ਇੱਕ ਫਰਾਡ ਦਾ ਕੇਸ ਸਮਝਦਾ ਕਿਉਂਕਿ ਇਹਦੇ ਵਿੱਚ ਦੋਨੇ ਐਡਲਟਸ ਹੈ ਔਰ ਇੱਕ ਅਡਲਟ ਨੇ ਦੂਜੇ ਨਾਲ ਭਾਵੇਂ ਮਾਂ ਪਿਓ ਨੇ ਸੈਟਅਪ ਕੀਤਾ ਚਾਹੇ ਕਿਸੇ ਨੇ ਵੀ ਕੀਤਾ ਉਹ ਇੱਕ ਮਤਲਬ ਇੱਥੇ ਆ ਕੇ ਅਗਰ ਉਹਨਾਂ ਅਡਲਟਸ ਨੇ ਫੈਸਲਾ ਕੀਤਾ ਤਾਂ ਉਹ ਇੱਕ ਕਿਸਮ ਦਾ ਕੰਟਰੈਕਟ ਹੈ ਉਸ ਕੰਟਰੈਕਟ ਨੂੰ ਪੂਰਾ ਸਿਰੇ ਲਾਓ ਜੇ ਉਹ ਇਸ ਕਰਕੇ ਕਿਹਾ ਸੀ ਮੁੰਡੇ ਨੂੰ ਬਈ ਤੇਰੇ ਨਾਲ ਮੈਂ ਵਿਆਹ ਕਰਾ ਲਊਂਗੀ ਤੂੰ ਮੇਰੇ 'ਤੇ ਪੈਸੇ ਲਾ ਦੇ ਚਲੋ ਇਹ ਸਿੰਬਿਓਟਿਕ ਰਿਲੇਸ਼ਨ ਹੈ ਵਨ ਹੈਂਡ ਵਾਸ਼ਿਸ ਦਾ ਅਦਰ ਪਰ ਉਹ ਕੰਟਰੈਕਟ ਜਿਹੜਾ ਹੈ ਉਹ ਲੜਕੀ ਨੂੰ ਪੂਰਾ ਕਰਨਾ ਚਾਹੀਦਾ ਸੀ ਹੁਣ ਮੀ ਟੂ ਤਾਂ ਇਸ ਲੜਕੀ 'ਤੇ ਲੱਗਦਾ ਹੀ ਨਹੀਂ ਹੈ ਹੁਣ ਇਹ ਇੱਥੇ ਕੈਨੇਡਾ 'ਚ ਆ ਗਈ ਹੈ ਬੇਸ਼ੱਕ ਇਹਦੇ ਹਾਲਾਤ ਬਦਲ ਗਏ ਮੇ ਬੀ ਸ਼ੀ ਇਜ਼ ਵੈਰੀ ਇੰਟੈਲੀਜੈਂਟ ਉਹ ਮੁੰਡਾ ਇਹਦੇ ਕੈਪੇਬਲ ਹੈ ਨਹੀਂ ਗਾ ਪਰ ਇਹਨੂੰ ਕਿਸੇ ਨੇ ਪੁੱਛ ਨਹੀਂ ਕੀਤਾ ਅੱਛਾ ਇਹਦੇ ਇੰਪੈਕਟਸ ਕੀ ਹੈ ਉਹ ਸਾਡੀਆਂ ਇਹਨਾਂ ਕੰਟਰੀਆਂ 'ਤੇ ਇਹੋ ਜਿਹੇ ਕੇਸਿਸ ਜਦੋਂ ਮੀਡੀਆ 'ਚ ਆਉਂਦੇ ਆ ਇੰਡੀਅਨ ਦਾ ਪੰਜਾਬੀਜ਼ ਦਾ ਸਿੱਖਾਂ ਦਾ ਖਾਸ ਕਰਕੇ ਕੈਨੇਡਾ 'ਚ ਉੱਥੇ ਬਹੁਤ ਹੈ ਇੰਗਲੈਂਡ 'ਚ ਪਹਿਲਾਂ ਬਹੁਤ ਸੀ ਬਹੁਤ ਸਾਡਾ ਬੈਡ ਇੰਪ੍ਰੈਸ਼ਨ ਪੈਂਦਾ ਔਰ ਮੈਂ ਚਾਹੁੰਦਾ ਵੀ ਜਿਹੜੀਆਂ ਸਾਡੀਆਂ ਗੌਰਮੈਂਟਸ ਹੈ ਇੱਥੋਂ ਦੀਆਂ ਇਹੋ ਜਿਹੇ ਕੇਸਾਂ ਨੂੰ ਕਿਸੇ ਹਾਲਾਤ 'ਚ ਲਿਆ ਕੇ ਡਿਪੋਰਟ ਕਰਾ ਦੇਣਾ ਚਾਹੀਦਾ ਔਰ ਉੱਥੋਂ ਇਹਨਾਂ ਨੂੰ ਕਹੋ ਵੀ ਆਪਣਾ ਪਹਿਲਾਂ ਕੰਮ ਸਿੱਧਾ ਕਰਕੇ ਆਓ ਇਹ ਲੋਕ ਇੱਥੇ ਪੜ੍ਹਨਾ ਹੈ ਸਾਡੇ ਕੰਟਰੀਆਂ ਦੀ ਇੱਥੋਂ ਇਹ ਜਿਹੜੀ ਸਾਡੇ ਸਿਟੀਜ਼ਨ ਦੀ ਜਿਹੜੇ ਅਸੀਂ ਹੁਣ ਇੱਥੇ ਆ ਗਏ ਹਾਂ ਸਾਡੇ ਧੀਆਂ ਪੁੱਤਾਂ ਦਾ ਦੂਜਿਆਂ ਦਾ ਉਹ ਸਾਨੂੰ ਨੁਕਸਾਨ ਹੁੰਦਾ ਔਰ ਇਹਨੇ ਇੰਨੀ ਮਾੜੀ ਚੀਜ਼ ਹੋ ਗਈ ਹੈ ਕਿ ਅੱਜ ਇੱਥੋਂ ਕੋਈ ਬੱਚਾ ਇੰਡੀਆ ਪੰਜਾਬ ਦੇ ਚੰਗੇ ਬੱਚੇ ਨਾਲ ਵੀ ਵਿਆਹ ਕਰਾਉਣ ਨੂੰ ਰਾਜ਼ੀ ਨਹੀਂ ਸੋ ਮੈਂ ਡਾਕਟਰ ਸਾਹਿਬ ਨੂੰ ਕਹੂੰਗਾ ਵੀ ਇਸ ਚੀਜ਼ 'ਤੇ ਵੀ ਮੈਨੂੰ ਦੱਸਣ ਕਿ ਮੇਰੇ ਵਿਚਾਰ ਇਹ ਠੀਕ ਹੈ ਕਿ ਨਹੀਂ ਬਹੁਤ ਬਹੁਤ ਧੰਨਵਾਦ ਬਾਜਵਾ ਸਾਹਿਬ ਬਿਲਕੁਲ ਬਾਜਵਾ ਸਾਹਿਬ ਨਾਲ ਸਹਿਮਤ ਹਾਂ ਵੀਰੇ ਕਿ ਦੇਖੋ ਜਦੋਂ ਮੈਂ ਆਪਾਂ ਗੱਲ ਹੀ ਮੇਰੇ ਖਿਆਲ ਸ਼ੁਰੂ ਕੀਤੀ ਸੀ ਕਿ ਇੱਕ ਮੱਛੀ ਸਾਰਾ ਤਲਾਬ ਗੰਦਾ ਕਰ ਦਿੰਦੀ ਹੈ ਜਦੋਂ ਇਹ ਖਬਰਾਂ ਸਾਨੂੰ ਵੀ ਇੱਥੇ ਪੜ੍ਹਨ ਨੂੰ ਮਿਲਣ ਕਿ ਇੱਕ ਸਹੁਰੇ ਨਾਲ ਵਿਆਹ ਕੇ ਤੋਰ ਦਿੱਤੀ ਗਈ ਸਿਰਫ ਜਾਣ ਬਾਹਰ ਜਾਣ ਦੇ ਚੱਕਰ ਵਿੱਚ ਇਹ ਇਹੋ ਜਿਹੀਆਂ ਯਾਨੀ ਆਪਾਂ ਘਟਨਾਵਾਂ ਕਿਉਂ ਅਲਾਓ ਕੀਤੀਆਂ ਸਨ ਮੇਰਾ ਵੀ ਸਵਾਲ ਹੈ ਕਿ ਜਦੋਂ ਕੈਨੇਡਾ ਦੇ ਵਿੱਚ ਇੱਕ ਉੱਥੇ ਦੀ ਕੁੜੀ ਨਾਲ ਇਸ ਕਰਕੇ ਸਹੁਰੇ ਦਾ ਵਿਆਹ ਦਿਖਾਇਆ ਜਾਂਦਾ ਕਿ ਸਹੁਰਾ ਬਾਹਰ ਜਾ ਸਕੇ ਕੈਨੇਡਾ ਵਿੱਚ ਤਾਂ ਕਿਉਂ ਆਵਾਜ਼ ਨਹੀਂ ਚੁੱਕੀ ਗਈ ਕਿਉਂ ਉਹਨੂੰ ਜਾਇਜ਼ ਠਹਿਰਾਇਆ ਗਿਆ ਜੇ ਆਪਾਂ ਹਰ ਚੀਜ਼ ਜੋ ਵੇਖੀਏ ਤਾਂ ਆਪਣੇ ਆਪ ਤੇ ਸ਼ਰਮਿੰਦਗੀ ਆਉਂਦੀ ਹੈ ਕਿ ਕਿਸ ਹੱਦ ਤੱਕ ਅਸੀਂ ਗਿਰੇ ਹਾਂ ਸਕਾ ਭਰਾ ਵੀ ਵਿਆਹ ਕੇ ਲਗਾਏ ਇਹ ਸਾਰਾ ਕੁਛ ਚੱਲਦਾ ਰਿਹਾ ਪਰ ਅਸੀਂ ਕਦੇ ਆਵਾਜ਼ ਨਹੀਂ ਚੁੱਕੀ ਦਾ ਮਤਲਬ ਇਹੋ ਸੀ ਕਿ ਅਸੀਂ ਇਸ ਚੀਜ਼ ਨੂੰ ਵਧਾ ਦੇ ਰਹੇ ਹਾਂ ਕਿ ਚੱਲੀ ਜਾਣ ਤੋਂ ਚੱਲੀ ਜਾਣ ਤੋਂ ਤੇ ਇੱਕ ਲਿਮਿਟ ਆਣੀ ਸੀ ਜਿੱਥੇ ਧੋਖਾ ਕੋਈ ਵੀ ਕਿਸੇ ਵੀ ਪਾਸਿਓਂ ਦੇ ਸਕਦਾ ਇਹ ਹੋਣਾ ਹੀ ਸੀ ਅਸੀਂ ਉਡੀਕ ਰਹੇ ਸਾਂ ਇਹੋ ਜਿਹਾ ਹਾਦਸਾ ਵਾਪਰੇ ਤੇ ਜੇ ਅਸੀਂ ਪਹਿਲਾਂ ਇਹ ਚੱਲਣ ਦਿੱਤਾ ਕੰਮ ਉਦੋਂ ਕਿਉਂ ਨਾ ਜਾਗੇ ਉਦੋਂ ਬਦਨਾਮੀ ਕਿੰਨੀ ਜ਼ਿਆਦਾ ਤੁਸੀਂ ਦੇਖੋ ਕਿ ਵਿਸ਼ਵ ਪੱਧਰ ਤੇ ਸਾਡੀ ਹੋਈ ਕਿ ਕਿੰਨੇ ਕੁ ਇਹ ਕੈਨੇਡਾ ਜਾਣ ਨੂੰ ਪਾਗਲਪਨ ਹੋਇਆ ਪਿਆ ਜਿੱਥੇ ਪੜ੍ਹ ਲਿਖ ਕੇ ਜਾਣ ਨੂੰ ਨਹੀਂ ਬਿਨਾਂ ਪੜ੍ਹੇ ਜਾਣ ਨੂੰ ਚਾਹੁੰਦੇ ਨੇ ਜਿੱਥੇ ਆਸਟ੍ਰੇਲੀਆ ਵਿੱਚ ਕਈ ਕੇਸਿਸ ਆ ਗਏ ਜਿੱਥੇ ਉਹਨਾਂ ਦੇ ਹੋ ਹੱਲਾ ਮਚਾਉਂਦੇ ਨੌਜਵਾਨ ਫੜੇ ਗਏ ਕਿ ਉੱਥੋਂ ਦੀਆਂ ਕੁੜੀਆਂ ਲਈ ਸੀਟੀਆਂ ਮਾਰ ਰਹੇ ਨੇ ਚੌਂਕਾਂ 'ਚ ਖੜ ਕੇ ਅਨਪੜ੍ਹ ਹੇ ਮੁੰਡੀਰ ਅਸੀਂ ਭੇਜ ਦਿੱਤੀ ਕਿਉਂ ਇਹੋ ਜਿਹੇ ਚੀਜ਼ਾਂ ਨੂੰ ਅਲਾਓ ਕਰ ਰਹੇ ਹਾਂ ਜੀ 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 ਸਾਡੀ ਹੋਈ ਕਮਿਊਨਿਟੀ ਜਿਹੜੀ ਬਾਹਰ ਬੈਠੀ ਹੈ ਉਹਨੂੰ ਸਟੈਪ ਲੈਣਾ ਪੈਣਾ ਹੈ ਕਿ ਬਈ ਪੜ੍ਹ ਲਿਖ ਕੇ ਆਓ ਤਾਂ ਕਿ ਇਹਨਾਂ ਨੂੰ ਤਹਿਜ਼ੀਬ ਹੋਵੇ ਕਿਵੇਂ ਰਹਿਣਾ ਜਿੱਥੇ ਸਾਡੀ ਸਾਰੀ ਕਮਿਊਨਿਟੀ ਦਾ ਸਗੋਂ ਨਾਂ ਰੌਸ਼ਨ ਹੋਏਗਾ ਕਿ ਉੱਧਰੋਂ ਬੱਚਾ ਪੜ੍ਹ ਕੇ ਆਇਆ ਤੇ ਇੱਥੇ ਆ ਕੇ ਡਾਇਰੈਕਟਰ ਲੱਗਿਆ ਜਾਂ ਇੱਥੇ ਆ ਕੇ ਇਹਨੇ ਇੱਕ ਨਵੀਂ ਇਜਾਦ ਕੀਤੀ ਨੋਬੇਲ ਪ੍ਰਾਈਜ਼ ਤੱਕ ਪਹੁੰਚਿਆ ਸੀ ਉਸ ਪਾਸੇ ਕੋਈ ਨਹੀਂ ਜਾ ਰਿਹਾ ਕਿਉਂ ਕਿਉਂਕਿ ਸਾਡੀ ਸੋਚ ਸੀ ਮੈਂ ਤਾਂ ਡਾਲਰ ਲਾਣੇ ਆ ਅਸੀਂ ਉਸ ਤੋਂ ਅੱਗੇ ਜਾ ਹੀ ਨਹੀਂ ਰਹੇ ਜੀ ਡਾਕਟਰ ਸਾਹਿਬ ਜੀ ਸਿਸਟਮ ਨੂੰ ਪੂਰਾ ਠੀਕ ਕਰਾਂਗੇ ਇਹ ਚੀਜ਼ ਰੁਕਣ ਵਾਲੀ ਨਹੀਂ ਇਹ ਫਿਰ ਇਸੇ ਤਰ੍ਹਾਂ ਜਾਰੀ ਰਹਿਣ ਵਾਲੀ ਜੇ ਅੱਜ ਦੀ ਐਡ ਮੈਂ ਚੁੱਕੀ ਨਹੀਂ ਦਿਖਾਉਣਾ ਚਾਹੁੰਦੀ ਸਾਂ ਕਿ ਉਹਦੇ 'ਚ ਲਿਖਿਆ ਹੋਇਆ ਕੋਈ ਜਾਤ ਪਾਤ ਦੀ ਨਹੀਂ ਉਮਰ ਦੀ ਨਹੀਂ ਨਾ ਸਾਨੂੰ ਕਿਸੇ ਗਰੀਬ ਅਮੀਰ ਦੀ ਸਿਰਫ ਇੱਕ ਕੁੜੀ ਆਈਲੈਟ 6.5 ਬੈਂਡ ਲੈ ਆਵੇ
ਸਾਰੇ ਦਾ ਸਾਰਾ ਸੈਟਅਪ ਕਰਨਾ ਸਾਡਾ ਇੱਕੋ ਸ਼ਰਤ ਹੈ ਕਿ ਸਾਡਾ ਸਾਰਾ ਟੱਬਰ ਬਾਹਰ ਲੈ ਜਾਵੇ। ਕਿਉਂ ਐਡ ਦਿੱਤੀਆਂ ਜਾ ਰਹੀਆਂ, ਕਿਉਂ ਇਹੋ ਜਿਹੀ ਚੀਜ਼ ਹੋ ਰਹੀ ਹੈ जी। मैं डॉक्टर साहब तुसी ना बहुत सोहना एलैबरेट किया और मैं कहूँगा कि आप उस पर्टिकुलर केस वाल जिदा बाजवा साहब कह रहे हैं कि पहला तो यह है फ्राड, पर जे तुहाडा अंडर कॉन्ट्रैक्ट हो गया है, अगला ने इन्ने पैसे लाते है, हो सकता उन्हों का विह ना ज़्यादा चलता है, असं नहीं चाहते किसी का विह टुटे, पर उदों प्रामिस निभा देना चाहिए सी। जे तुसी चैट देखो तो ऐ लगता कि भी बहुत ज़्यादा ज्यादती हुई। अगेन साढ़े कोई प्रूफ नहीं, किसी माड़ा चंगा नहीं, असं सिर्फ तुहाडे माध्यम नाल डॉक्टर साहब ये कहना चाहते हैं कि तुसी एनजीओ चला रहे हो, 300-400 कुड़ियों नूं तुसी पढ़ा भी रहे हो, होर भी समाज सेवा दे काम कर रहे हो, तुसी इन्हां चीज़ों नूं सिखाओ जरूर कि जे विआह कीता है तो उन्हें निभाओ जरूर, कल्ले बाहर जाण वास्ते नहीं। दूजी गल आ जाती डॉक्टर साहब कि जिहड़े मुंडे बाहर आके धोखा करदे आपां उन्हां नूं वी कहा वी उह माड़ी गल है, फड़ बां फड़ा बां समाज दे विच रहिणा, जे इदां दी कोई मंदभागी घटना वापर जांदी आपां उस चीज़ नूं किसी की धी भैण नूं या किसी बच्चे नूं ज़्यादा बदनाम ना करिए, आपां उन्हां नूं समझाइए कि अगे तो जो हो गया सो हो गया, उन्हें वापस नहीं मुड़ना, अगे तो आ मंदभागी जिहड़ी है ये घटना ना वापरे। अखीर दे विच डॉक्टर साहब अपने को सिर्फ 3 या 2-2.5 मिनट रह गए हैं, तुसीं कुछ इस मुद्दे ते कुछ कहना चाहुंदा? जी मैं पहला भी 2-3 बार अफसोसदार कर चुकी हाँ कि किसी का जी तुर जाना बड़े अफसोस की गल है, पर उदे तो असी सिक्ख्या लैके कुछ अगे आने वाला जो समय उदे विच सही कर सकीए, साडा तां रोल इन्ना ही है। तो बजाए कि उसे ही थां ते अड़ के उसे नूं निखेधी करके असी अलग अलग प्रोग्रामां राहीं सिर्फ एक प्रोग्राम तक ना सीमित रखिए, बल्कि एक लहर खड़ी करिए कि अगे तो भावें कुड़ी होए ते भावें मुंडा, इस तरीके दे व्याहां ते संपूर्ण रूप विच रोक लगनी चाहीदी है, ते जिहड़ी मंडीर अनपढ़ आ रही है उहदे ते सख्ती नाल रोक लगे, ताकि घट्टो घट जिथे तुसी बैठे हो उत्थे तुहाडा भी नां ना डुब्बे, उत्थे विश्व पद्धर ते समुची कौम दा नां भी ना डुब्बे। ते नाले एक तीसरा वड्डा नुक्ता कि वह बच्चे जो इत्थे अजे हन उहनां नूं घट्टो घट पता होवे कि असी एक एम दे नाल अगे तुरना है, असी कुछ अचीव करना है, ते असी अपनी सरजमी नूं भी कदे असी खड़े करना है, क्योंकि पंजाब माफ करियो इस वेले भावे हवा है भावे पानी है भावे जमीन है जहरी हो चुकी है, ते इनू बचाउण दा काम भी साडी पौध ने करना। सो जे इस पक्ष वल तुरीए ध्यान दवाईए बच्चों नू, ते यकीनन असी बहुत वड्डी एक कह लो कि सर कर लवांगे गल जो सानू अज दे समय दी जो लोड़ भी है। जी जी डॉक्टर साहब तुसी बहुत सोहना एलैबरेट किया, आपां आने वाले दिनों दे विच फिर कोई नवे मुद्दे नू ला के फिर गलबात करांगे, अज तुसी टाइम कढ़िया ਤੁਹਾਡਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਧੰਨਵਾਦ। ਦਰਸ਼ਕੋ ਇਸ ਮਾਣਯੋਗ ਡਾਕਟਰ ਹਰਸ਼ਿੰਦਰ ਕੌਰ, ਸਾਡਾ ਮਤਲਬ ਨਹੀਂ ਸੀਗਾ ਜਿਹੜਾ ਪਰਟੀਕੁਲਰ ਕੇਸ ਕੈਨੇਡਾ 'ਚ ਹੋਇਆ ਉਹ ਬਦਨਾਮੀ ਦਾ ਕਾਰਨ ਬਣਿਆ ਹਰ ਪਾਸੇ, ਅਸੀਂ ਨਹੀਂ ਚਾਹੁੰਦੇ ਇੱਦਾਂ ਦੀ ਕੋਈ ਵੀ ਘਟਨਾ ਮੰਦਭਾਗੀ ਦੁਆਰਾ ਕਿਤੇ ਵੀ ਵਾਪਰੇ, ਅਤੇ ਇੱਕ ਆਪਾਂ ਪ੍ਰੋਗਰਾਮ ਤੱਕ ਸੀਮਿਤ ਨਾ ਰਹੀਏ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਇੱਕ ਲਹਿਰ ਖੜੀ ਕਰੀਏ, ਆਪਾਂ ਇਕੱਲਾ ਇਹ ਚੀਜ਼ਾਂ ਤੋਂ ਹੀ ਨਹੀਂ ਬਚਣਾ, ਪੰਜਾਬ ਇਸ ਤਰ੍ਹਾਂ ਨਿਗਾਰ ਵੱਲ ਹੈ, ਪਾਣੀ ਦੀ ਸਿਚੁਏਸ਼ਨ ਦੇਖ ਲਓ, ਪਾਪੂਲੇਸ਼ਨ ਦੇਖ ਲਓ, ਬਿਜਲੀ ਦੇ ਕੱਟਸ ਲੱਗ ਰਹੇ ਹੈ, ਜਿਹੜੇ ਆਹ ਕਰਾਪ ਡਾਇਵਰਸੀਫਿਕੇਸ਼ਨ ਵਾਲਾ ਆਪਾਂ ਨੂੰ ਸੋਚਣਾ ਪਏਗਾ, ਪਰ ਆਹ ਜਿਹੜੀਆਂ ਘਟਨਾਵਾਂ ਵਾਪਰ ਜਾਂਦੀਆਂ ਬਹੁਤ ਬਦਨਾਮੀ ਦਾ ਕਾਰਨ ਬਣਦੀਆਂ, ਇਕੱਲੇ ਪੰਜਾਬੀਆਂ ਨਹੀਂ ਪੂਰੇ ਭਾਰਤ ਵਾਸੀਆਂ ਲਈ। ਦਰਸ਼ਕੋ ਕੱਲ੍ਹ ਕਿਸੇ ਚੰਗੀ ਸ਼ਖਸੀਅਤ ਵੱਡੀ ਸ਼ਖਸੀਅਤ ਨਾਲ ਤੁਹਾਡੇ ਸਾਹਮਣੇ ਫਿਰ ਰੂਬਰੂ ਹੋਵਾਂਗੇ, ਆਪਣਾ ਪੂਰਾ ਖਿਆਲ ਰੱਖਣਾ, ਅੱਜ ਦਾ ਪ੍ਰੋਗਰਾਮ ਇੱਥੇ ਤੱਕ ਸੀਗਾ, ਮੈਨੂੰ ਗੁਰਾਲ ਨੂੰ ਦਿਓ ਆਜ਼ਾਦ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਤੇ ਸ਼ਬਾ ਖਿਆਲ।